अच्छा जी, अपना नाम की है तोड़ा, पूरा नाम? मेरा नाम चरणजीत सिंह, चरणजीत सिंह शाही, लास्ट नेम साडा शाही है। ठीक ये बेटे दे मेरे दो, वरिंदरजीत सिंह शाही वड्डा है, ये सतविंदर सिंह शाही छोटा ठीक हो गया। फिर तो वाले साहब का की नाम सी? सरदार स्वर्ण सिंह, सरदार स्वर्ण सिंह स्वरण सिंह। फिर दादा जी का दा। सरदार फकीर सिंह, ये अगे अगली पीढ़ी का भी आंदा है, परदादे का हाँ जी सरदार बधावा सिंह, सरदार बधावा फिर सिंह। सरदार ज्वाला सिंह, जर वाह भरो के सी जाना पिंड, उस सरदार अच्छा, ज्वाला सिंह के नाम से वजदा सी छोटा तो भरो। 1947 तो पहले तुहाडे वड्डे वडेरे कित्थों उठ के गए सन? ये भरो के तो जी परोके ते छोटे भरो के, हाँ छोटे परोके, सरदार ज्वाला सिंह वाली परोकी भी इन्हू कहंदे ने। जी हाँ जी हाँ जी हाँ जी, इहदी तहसील कहिड़ी सी दसगा ते जिला? मतलब सियालकोट जी, कि तुसी अज भी सियालकोटी हो, हाँ जी जबलपुर? सियालकोट जी। हुण लोकी हट गए ने कहना, पहला पहला सानू सियालकोट ही के साड़ी बोली करके सानू सियालकोट ही कहते होंदे सन, हुण हो गए ने 70 साल, हुण फर्क पै गया। तुहाडी उम्र किन्नी है? मेरा 49 का बर्थ है जी, 71 है तो फोर्टी 72 हो जाना अगले साल, आया ऐसे साल सॉरी मई के, 20 मई तो मेरा बर्थ है, तो 72 दा हो जाना 20 मई। असी जे गल करिए 1947 तो पहला दी, ते तुसां अपने बापू जी कोलों केड़ी केड़ी अपने पिंड दी गल्लां सुनियां सन, वो साडे नाल शेयर करो। साडे दादा जी नंबरदार सन, हाजी ते जी साडे फादर साहब ते चाचा जी दो भरा सन, दोवां ने मैट्रिक कीते से तो डस्के तो ही, हाँ जी मैं कहा 1937 के 38 च, एक ने 37 च कीती, एक ने 38 कीती मैट्रिक, ते अच्छा, फादर साहब ने साडे ने उत्थे ही पटवार कर ले, पटवारी लग गए थे उत्थे ही, ते साडे डस्के। चाचा जी सन वो रेलवे सन, उत्थे ही रेलवे च हो गया सन एज ए कलर्क, ते दादा जी साडे खेती करते सन, ते दादी साडी ने कहा सी साडे दादा जी नूं कि मैं मुंडे पढ़ाने ने, भावे तुसीं बंदे एक रख लै नाल दो रख लै वाही करो, मैं मुंडिया नूं वाही नहीं कराणी, मैं मुंडे पढ़ाने ने, क्योंकि वाह उहने साडी दादी पढ़ी दी सी भावे, पर उहनूं गुरमुखी आउंदी सी, गुरद्वारे सिखी सी गुरमुखी पढ़नी, पर उहने ना जरूर इलम सी कि पढ़ाई दी वैल्यू हुंदी है, ते उहने साडे पापा जी ते दादा जी नूं, पापा जी चाचा जी दोहां नूं पढ़ाया, तंग हो के आपी काम आपी कर लिया, ते दादा जी ने कल्याण ने जब बदला रख के काम किया, भाई की थी ते बच्चों मुंडिया दोनों ने पढ़ाया, तो 47 दी मेरा बर्थ इस तरह 49 दा इंडिया दा ही, ते जो दस दे होते सन साडा चंगा घर सी पिंड दे विच, लंबरदारी सी, ते जिवें दस दे साडा बाग सी बड़ा वड्डा, दस दे हरेक तरह दे फ्रूट दे बूटे सन ते बाग सी, ते वाही अच्छा, इकट्ठी सी पहला, ते बाद च वखरी कर ली जदों भाई वड्डे हो गए पढ़न लग गए, ते फिर वखरी वाही कर ली सी सर, जिहड़े दादा जी साडे तिन भरा सन, अच्छा, हां जी छोटे सन ते साडे दादा जी वड्डे सन, परदादे दे दो ब्याह सन, क्योंकि दादी परदादी गुजर गई, फिर दूजा ब्याह कराया, उदों च दो मुंडे सन, ते साडी जमीन जिहड़ी चुंडे वंड हुई सी, अद्धी सानू आई सी, अद्धी साडे दो चाचे जिहड़े पापा जी दे चाचे हन उहनां नूं आई सी, दोनों 47 बाद ਅਸੀਂ ਬਜ਼ੁਰਗ ਦੱਸਦੇ ਨੇ ਬੜੀ ਤੰਗੀ ਤਕਲੀਫ ਨਾਲ ਆਏ, ਡਸਕੇ ਕੈਂਪ ਲੱਗਾ ਸੀ, ਡਸਕੇ ਦੱਸਦੇ ਪਏ ਕੋਈ ਚੌਧਰੀ ਸਨ ਆਪਣਾ ਜ਼ਫਰੁੱਲਾ ਖਾਨ ਤੇ ਸ਼ੁਕਰੁੱਲਾ ਖਾਨ ਸਨ, ਉਹਨਾਂ ਨੇ ਯਾਨੀ ਕਿ ਕੋਈ ਵੱਢ ਟੁੱਕ ਨਹੀਂ ਹੋਣ ਦਿੱਤੀ, ਉਹਨਾਂ ਨੇ ਸ਼ੁਕਰੁੱਲਾ ਖਾਨ ਸਾਈ ਸਨ, ਉਹ ਵੀ ਦੱਸਦੇ ਪਏ ਸਨ, ਸਾਨੂੰ ਹੁਣ ਪਤਾ ਲੱਗਾ ਕਿ ਉਹ ਸਾਡੀ ਕੌਮ ਦੇ ਹੀ ਸਨ, ਉਹਨਾਂ ਨੇ ਬੜੀ ਮਦਦ ਕੀਤੀ, ਤੇ ਹੈ ਤੇ ਹੋਰ ਵੀ ਸਹੀ ਹੈ, ਤੇ ਘਰ ਚੰਗੇ ਸਨ ਉੱਥੇ, ਸਰਦਾਰ ਸ਼ਬਦੇਵ ਸਿੰਘ ਸੀ ਦੱਸਦੇ, ਦਾਦਾ ਸਰ ਬਜ਼ੁਰਗ ਦੱਸਦੇ, ਤੇ ਸ਼ਬਦੇਵ ਸਿੰਘ ਦੀ ਮੋਹਰ ਵਾਲੀ ਕੋਠੀ ਵੱਜਦੀ ਸੀ ਉਹਨਾਂ ਦੀ, ਇੱਕ ਸਰਦਾਰ ਅਮਰ ਸਿੰਘ ਹੁੰਦੇ ਸਨ ਰੀਸ, ਹਾਂਜੀ ਤੇ ਬਾਕੀ ਜਿਹੜੇ ਚੌਧਰੀ ਸ਼ੁਕਰੁੱਲਾ ਖਾਂ ਇਹਨਾਂ ਦੇ ਬੇਟੇ ਦੋ, ਉਹਨਾਂ ਦਿਨਾਂ 'ਚ MLA ਸਨ, ਅਸੈਂਬਲੀ ਦੇ ਮੈਂਬਰ ਸਨ, ਹਾਂਜੀ ਹਾਂਜੀ, ਤੇ ਚੰਗਾ ਚੰਗੀ ਉਹਨਾਂ ਨੇ ਮਦਦ ਕੀਤੀ ਸੀ ਉਦੋਂ ਸਿੱਖਾਂ ਦੀ, ਸਿੱਖ ਕੋਈ ਕਿਸੇ ਦੇ ਕਤਲ ਨਹੀਂ ਹੋਤੇ, ਤਾਂ ਪਾਕਿਸਤਾਨ ਚ ਜਦੋਂ ਆ ਗਏ ਸੀ ਇੰਡੀਆ, ਬਜ਼ੁਰਗ ਦਾ ਸਾਨੂੰ ਕੱਚੀ ਅਲਾਟਮੈਂਟ ਪਹਿਲਾਂ ਹੋਈ, ਹੈ ਤਾਂ ਬੜਾ ਔਖਾ ਸੀ, ਹਰੇ ਭਰਾਏ ਘਰ ਛੱਡ ਕੇ ਆਉਣਾ, ਬੜਾ
ਇੱਥੇ ਇੱਕ ਜੀਰੋ ਤੋਂ ਸ਼ੁਰੂ ਕਰਨਾ ਮੁੜ ਕੇ ਆ ਕੇ ਇੰਡੀਆ 'ਚ ਬੜੀਆਂ ਤੰਗੀਆਂ ਕੱਟੀਆਂ ਬਜ਼ੁਰਗਾਂ ਨੇ ਤੇ ਪਹਿਲਾਂ ਕੱਚੀ ਅਲਾਟਮੈਂਟ ਪਹਿਲਾਂ ਦੂਜੀ ਗੱਲ ਇਹ ਸਾਡੇ ਫਾਦਰ ਸਾਹਿਬ ਨੇ ਹੋਰ ਨਹੀਂ ਕੋਈ ਖੜਿਆ ਇੰਡੀਆ ਇਕੱਲੇ ਆਪਣੇ ਸਰਟੀਫਿਕੇਟ ਛਾਤੀ ਨਾਲ ਬੰਨ ਕੇ ਦੱਸਦੇ ਹੁੰਦੇ ਵੀ ਮੈਂ ਸਰਟੀਫਿਕੇਟ ਆਪਣੇ ਲਿਆਇਆ ਸੀ ਪਟਵਾਰ ਦਾ ਵੀ ਤੇ ਮੈਟ੍ਰਿਕ ਦਾ ਵੀ ਸਾਡੇ ਚਾਚਾ ਜੀ ਨੇ ਵੀ ਏਦਾਂ ਹੀ ਕੀਤਾ ਸੀ ਤੇ ਆ ਕੇ ਆਉਂਦਿਆਂ ਨੂੰ ਜਾਬ ਮਿਲ ਗਈ ਸੀ ਐਜ ਏ ਪਟਵਾਰੀ ਮਾਲ ਪਟਵਾਰੀ ਲਾ ਕੇ ਸਾਡੇ ਫਾਦਰ ਸਾਹਿਬ ਤੇ ਚਾਚਾ ਜੀ ਦੀ ਰੇਲਵੇ ਚ ਨੌਕਰੀ ਮਿਲ ਗਈ ਸੀ ਕੋਈ ਬਹੁਤੀ ਇਹਨਾਂ ਨੂੰ ਤਕਲੀਫ਼ ਨਹੀਂ ਕਿਉਂਕਿ ਜ਼ਮੀਨ ਸੀ ਦਾਦਾ ਜੀ ਸਾਡੇ ਉਹ ਹਿੱਸੇ ਟੇਕੇ ਦਿੰਦੇ ਸਨ ਤੇ ਬਜ਼ੁਰਗਾਂ ਦਵਾਂ ਨੂੰ ਚਾਚਾ ਜੀ ਨੂੰ ਪਾਪਾ ਜੀ ਨੂੰ ਸਾਰਿਆਂ ਨੌਕਰੀ ਮਿਲ ਗਈ ਤੇ ਕੋਈ ਬਹੁਤੀ ਤੰਗੀ ਬਾਕੀ ਆਮ ਲੋਕਾਂ ਨੂੰ ਕਾਫ਼ੀ ਤੰਗੀ ਤਕਲੀਫ਼ ਘਟਣੀ ਪਈ ਭਰੇ ਭਰਾਏ ਕੋ ਲੋਕਾਂ ਘਰ ਛੱਡ ਕੇ ਨਵੇਂ ਥਾਂ ਜਾ ਕੇ ਨਵੇਂ ਕਲਚਰ ਚ ਆ ਕੇ ਨਵੇਂ ਲੋਕਾਂ ਚ ਜਾ ਕੇ ਰਹਿਣਾ ਸੈੱਟ ਹੋਣਾ ਬੜਾ ਔਖਾ ਔਖਾ ਜ਼ਮੀਨ ਪਹਿਲਾਂ ਕੱਚੀ ਅਲਾਟਮੈਂਟ ਡਿਸਟ੍ਰਿਕਟ ਪਟਿਆਲੇ ਚ ਹੋਈ ਸੀ ਅੱਛਾ ਤੇ ਫਿਰ ਸਾਲ ਦੋ ਬਾਅਦ ਇਹਨਾਂ ਪੱਕੀ ਅਲਾਟਮੈਂਟ ਪਿੰਡ ਕਮਾਲੀ ਹੈ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਪੈਂਦਾ ਸਾਡਾ ਉੱਥੇ ਹੋਈ ਪੱਕੀ ਅਲਾਟਮੈਂਟ ਤੇ ਖੇਤੀ ਫਿਰ ਸਾਡੇ ਦਾਦਾ ਜੀ ਦੇ ਹਿੱਸੇ ਟੇਕੇ ਦਿੰਦੇ ਆ ਜ਼ਮੀਨ ਸਾਰੀ ਤੇ ਕਿਉਂਕਿ ਸਾਡੇ ਫਾਦਰ ਸਾਹਿਬ ਵੀ ਤਾਂ ਚਾਚਾ ਵੀ ਜੋਬ ਕਰਦੇ ਸਨ ਸ਼ਹਿਰਾਂ ਚ ਹਨ ਤੇ ਅਸੀਂ ਵੀ ਸਾਰੇ ਫਿਰ ਸ਼ਹਿਰਾਂ ਚ ਹੀ ਰਹੇ ਨਾਲ ਬਜ਼ੁਰਗਾਂ ਦੇ ਹਾਂਜੀ ਹਾਂਜੀ जे असी गल करिए अपने पिंड की जिहड़ी छोटी भरोकी भी जिन्हों कहिंदे ने ते सरदार ज्वाला सिंह वाली भरोकी भी कहिंदे ने हाँ जी उहदे तुहाडे बजुर्गां ने कोई तुहानूं दस्सिया सी उहदे नाल नाल किहड़े पिंड सन कि किवें डसके तो अपने पिंड किवें जाईदा सी दस्सदे वी डसके तुर के जांदे सन तो 3 मील सी तुर के आंदे बस्ते सिर ते बन्ह के बस्ते जिहड़े हुंदे आ किताबां दे सिर ते रख लैणा बस्ता फिर तुर के जाणा तुर के आउणा ਸਾਡੇ ਨਾਨਕਿਆਂ ਨਾਲ ਪਿੰਡ ਦੱਸਦੇ ਹੁੰਦੇ ਰਾਜੇ ਕੁਮਾਰ ਨਾਲ ਹੀ ਭਰੋਕੇ ਦੇ ਦੋ ਕਬੀਲ ਸਾਡੇ ਨਾਨਕੇ ਉੱਥੇ ਸਨ ਭਰੋਕੇ ਫਾਦਰ ਸਾਹਿਬ ਦੱਸਦੇ ਹੁੰਦੇ ਮੈਂ ਅੱਜ ਪੜ੍ਹਦਾ ਸੀ ਦੂਜੀ ਚੌਥੀ ਜੀ ਤੇ ਸਾਡਾ ਮੰਗਣਾ ਹੋ ਗਿਆ ਸੀ ਇੰਗੇਜਮੈਂਟ ਹੋ ਗਈ ਸੀ ਹਾਂਜੀ ਉਦੋਂ ਤੇ ਮਾਮਾ ਜੀ ਇਕੱਠੇ ਪੜ੍ਹਦੇ ਸਨ ਮਾਮਾ ਜੀ ਸਾਡੇ ਇੱਥੇ ਸਾਡੇ ਪਾਪਾ ਜੀ ਹੋਰੀ ਇਕੱਠੇ ਪੜ੍ਹਦੇ ਹਨ ਉੱਥੇ ਵੀ ਡਸਕੇ ਹੀ ਪੜ੍ਹਦੇ ਸੀ ਸਾਰੇ ਹਾਂਜੀ ਤੇ ਨਾਲ ਪਿੰਡ ਸਨ ਹੋਰ ਦੱਸਦੇ ਹੁੰਦੇ 18-19 ਪਿੰਡ ਸਾਈਆਂ ਤੇ ਪਿੰਡਾਂ ਬਹੁਤ ਨਾਂ ਤਾਂ ਯਾਦ ਨਹੀਂ ਤੇ ਦੱਸਦੇ 18-19 ਪਿੰਡ ਸਾਈਆਂ ਦੇ ਦੁਆਲੇ ਦੁਆਲੇ ਡਸਕੇ ਦੇ ਇਹ ਜਿਹੜੇ ਤੁਹਾਡੇ ਨਾਨਕੇ ਸਨ ਉਹ ਕਿਹੜੀ ਗੋਦ ਦੇ ਸਨ ਕਿਹੜੇ ਜੱਟ ਸਨ ਉਹ ਚੀਮੇ ਸਨ ਜੀ ਸਾਡੇ ਨਾਨੇ ਨੂੰ ਨਾਨਕੀ ਢੇਰੀ ਮਿਲੀ ਸੀ ਵੈਸੇ ਦੱਸਦੇ ਵੀ ਚੀਮੇ ਕਰਦੇ ਉੱਥੇ ਰਾਜੇ ਕਮਾਨ ਚ ਨਾਨੇ ਸਾਡੇ ਨੂੰ ਨਾਨਕੀ ਢੇਰੀ ਮਿਲੀ ਸੀ ਤੇ ਇਸ ਕਰਕੇ ਫਿਰ ਉੱਥੇ ਆ ਕੇ ਰਾਜੇ ਕੁਮਾਰ ਬੈਠੇ ਹਾਂਜੀ ਤੇ ਦੂਸਰਾ ਤੁਸੀਂ ਦੱਸਿਆ ਕਿ ਸਾਡਾ ਜਿਹੜਾ ਪੜਦਾਦਾ ਸੀ ਉਹਨੇ 2 ਵਿਆਹ ਕੀਤੇ ਸਨ ਤੇ ਤੁਹਾਡੀ ਪੜਦਾਦੀਆਂ ਕਿੱਥੋਂ ਦੀਆਂ ਸਨ ਪੜਦਾਦੀਆਂ ਦਾ ਪਤਾ ਨਹੀਂ ਹੁਣ ਉਹ ਯਾਦ ਨਹੀਂ ਮੈਨੂੰ ਇੰਨਾ ਨਹੀਂ ਪਤਾ ਪੜਦਾਦੀਆਂ ਦੋਵੇਂ ਦਾਦੇ ਜਿਹੜੀ ਸਾਡੀ ਪਾਪਾ ਜੀ ਚਾਚਿਆਂ ਦੀ ਜਿਹੜੀ ਮਦਰ ਸੀ ਸਾਡੀ ਪੜਦਾਦੀ ਉਹਦੇ ਬਾਜਵੀ ਸੀ ਬਾਜਵੀ ਹਾਂਜੀ ਬਾਜਵੀ ਇਹ ਪਤਾ ਪਿੰਡ ਪਤਾ ਹੀ ਕਿਹੜਾ ਸੀ ਇਹਨਾਂ ਪਿੱਛੋਂ ਦਾ ਹਾਂ ਦਾਦੀ ਸਾਡੀ ਜਿਹੜੀ ਸੀ ਉਹ ਨਾਗਰੀ ਸੀ ਉਹਦਾ ਹੀ ਲਾਸਟ ਨਾਗਰੀ ਉਹ ਨਾਗਰੀ ਹਾਂਜੀ ਮੇਰੀ ਸਾਡੀ ਦਾਦੀ ਜਿਹੜੀ ਨਾਗਰੀ ਸੀ ਨਾਗਰੀ ਦਾਦੀ ਤੁਹਾਡੇ ਫਾਦਰ ਸਾਹਿਬ ਕਦੋਂ ਉਹਨਾਂ ਦੀ ਡੈਥ ਹੋਈ ਉਹਦੀ ਡੈਥ ਹੋਈ ਹੈ 2001 ਚ 2001 ਚ ਤੇ ਕਦੇ ਉਹਨਾਂ ਦੇ ਮੂੰਹ ਸੁਣਿਆ ਸੀ ਕਿ ਮੈਂ ਆਪਣਾ ਪਿੰਡ ਵੇਖਣਾ ਜਾਂ ਆਪਣੇ ਪਿੰਡ ਜਾਣਾ ਹੈ ਉਹ ਬੜਾ ਜੀ ਉਹ ਤੇ ਸਾਡੀ ਦਾਦੀ ਦਾਦਾ ਤੇ ਸਾਡੇ ਬਜ਼ੁਰਗ ਸਾਰੇ ਮਦਰ ਵੀ ਸਾਡੇ ਉਹਨਾਂ ਨੂੰ ਬੜਾ ਇਸ ਚੀਜ਼ ਦਾ ਹਿਰਕ ਵੀ ਰਿਹਾ ਸਾਰੀ ਉਮਰ ਹੀ ਉਹਨਾਂ ਨੂੰ ਪਛਤਾਵਾ ਰਿਹਾ ਅਸੀਂ ਛੱਡ ਕੇ ਆਏ ਹਾਂ ਇਹ ਵੇਖਣਾ ਕੋਈ ਜਾਣ ਦਾ ਸਬੱਬ ਹੀ ਨੀ ਬਣਿਆ ਉਦੋਂ ਬੜੀ ਤੰਗੀ ਸੀ ਲੋਕੀ ਆਉਂਦੇ ਜਾਂਦੇ ਵੀ ਘੱਟ ਸਨ ਤੇ ਬੜਾ ਸੀ ਉਹਨਾਂ ਉਹ ਹਰ ਵੇਲੇ ਪਹਿਲੇ ਪਹਿਲੇ ਸਾਡੀ ਦਾਦੀ ਜਿਹੜੀ ਸਾਡੀ ਮਦਰ ਸੀ ਸਰ ਖਾਸ ਕਰਕੇ ਉਹ ਜਿਹੜਾ ਕੋਈ ਮੈਂ ਗੱਲ ਕਰਦਾ 1960 ਦੀ ਮੈਂ 9-10 ਸਾਲ ਆਵਾਂਗਾ ਜਿਹੜਾ ਵੀ ਕੋਈ ਮੁੱਲ ਪਾਕਿਸਤਾਨ ਤੋਂ ਆਇਆ ਮਿਲਣਾ ਤੁਸੀਂ ਪਿੱਛੋਂ ਕਿੱਥੋਂ ਦੇ ਹੋ ਬੋਲੀ ਤੋਂ ਪਤਾ ਲੱਗਦਾ ਪਾਕਿਸਤਾਨ ਤੋਂ ਆਇਆ ਉਹਨਾਂ ਦਾ ਕੁਐਸਚਨ ਹੀ ਹੁੰਦਾ ਸੀ ਮੈਂ ਉਹਨੇ ਬੀਚੀ ਸੀ ਕੀ ਪੁੱਛਦੇ ਪਿੱਛੋਂ ਕਿੱਥੇ ਕੀ ਪੁੱਛਦੇ ਪਿੱਛੋਂ ਦੇ ਕਹਿੰਦੀ ਮੈਂ ਪੁੱਛਦੀ ਜਿਹੜੇ ਪਾਕਿਸਤਾਨ ਤੋਂ ਆਏ ਨੇ ਉਹਨਾਂ ਦਾ ਪਿਛਲਾ ਪਿੰਡ ਕਿਹੜਾ ਸੀ ਉਹਨਾਂ ਜਰੂਰ ਕੁਐਸਚਨ ਕਰਦੇ ਤੁਸੀਂ ਪਿੱਛੋਂ ਕਿੱਥੋਂ ਦੇ ਹੋ ਹਾਂਜੀ
मतलब के तुहाडे वालिद साहब जिहड़े ने वो अपने पिंड नूं मरण तक याद करते रहे। याद करते बाल साडा दादा दादी भी साडे हाँ सारे जिन्ने चाचे चाची भी सारे याद करते वो गल्ला ही पिंड दियां पिछे पाकिस्तान दियां करते हुंदे सी साडा एवें हुंदा सी साडा इस तरह सी उत्थे साडे दादे ते साडे घर खरास लगे सन अपने साडी दादी अच्छा ने महाराज दी सवारी रखी सी घरे महाराज दी बीट रखी सी बैठक च हवेली अच्छा जी तां हवेली च रखी सी तो पाठ करते हुंदे सन आपीए ते चंगा घर सी साडा। हाँ जी हाँ ते दूसरा तुहानू पता होवे कि जिहड़ा तुहाडी भरो किसी जिहड़े तुहाडे वालिद साहब दी दादा जी दी उत्थों दे बाकी लोग किथे जाके आबाद होए ने? बहुत साडे पिंड ही ते सारे सारे साइयां दे घर जेड़े ने तकरीबन साडे पिंड ही इत्थे पिंड कमाली है साडा डिस्ट्रिक्ट फतेहगढ़ सा सारे नूं उत्थे ही अलाटमेंट हुई है सारे साइयां नूं उत्थे ही है। एक दो घर ने जेड़े वो पहले यूपी चले गए वेच के जमीन इतों चले गए 65 दे विच वो वक्री गल बाद च गए ने पर वह जमीन सारे ने इतने अलाट हुई सारे साढ़े पिंड एक नंबरदार ने साढ़े साई साढ़े दादा जी हैं ते एक सोई ने नंबरदार ते एक संधू ने नंबरदार। हाँ जी अच्छा बाकी बाकी और पिंडा तो आए ने। हाँ जी ते जेड़ा अपना पिंड कमाली है क्या है 1947 तो पहला कोई अंबाले दाते नहीं सी? कोई अंबाला तो नहीं सी ये जिला? हाँ जी हाँ पहला अंबाला अंबाला जी अंबाला सी पहला बाद च रोपड़ जा गया फिर पटियाला जा गया हुण फतेहगढ़ साहब दे। हाँ ये बारे असी कमाली दे बारे एक दो वीडियो दे विच सुने हैं कि उत्थे 1947 दे विच बड़ी वड़तुक हुई सी बहुत हाँ ज्यादा बड़ी वड़तुक। बड़ी वो ये सच्ची गल। बड़ी सब तो अजे तक दादे ने मुड़ते नहीं जिथे बड़े हैं सारे वो कुछ जेड़े भैड़े लोग सन दो तीन उत्थे जथेदार बने सन उन्होंने ये काम किया सी वो बड़े सन सारे ਤੇ ਉਹ ਤੁਸੀਂ ਵੀਡੀਓ ਵੇਖਿਓ ਨੇ ਪਾਕਿਸਤਾਨ ਦੀ ਇੱਕ ਉੱਥੇ ਸੇਲ ਤੋਂ ਪਿੰਡ ਹੈ ਸਾਡੇ ਨੇੜੇ ਸੇਲ ਉੱਥੋਂ ਦੀ ਇੱਕ ਬਜ਼ੁਰਗ ਗਈ ਹੈ ਪਾਕਿਸਤਾਨ ਉਹਦੀ ਵੀਡੀਓ ਵੇਖੀ ਸੀ ਮੈਂ ਉਹ ਦਾਦੀ ਮੇਰੇ ਨਾਲ ਗਏ ਸਨ ਉੱਥੇ ਕਮਾਲੀ ਇੱਕ ਜੀ ਨਹੀਂ ਬਚੇ ਸਾਰੇ ਵਰਤੇ ਸਾਰੇ ਵਰਤੇ। ਹਾਂਜੀ ਬਹੁਤ ਸਭ ਬੁਰਾ ਮਾੜੇ ਵਕਤ। ਲੋਕ ਸਿੱਖਾਂ 'ਚ ਵੀ ਸਨ ਤੇ ਹਿੰਦੂਆਂ 'ਚ ਵੀ ਸਨ ਮੁਸਲਮਾਨਾਂ 'ਚ ਵੀ ਜਿੱਥੇ ਜਿੱਦਾਂ ਦਾ ਲੱਗਿਆ ਉਦੋਂ ਮਾੜਾ ਕੀਤਾ ਸਭ ਆਪਣੇ ਜਿਹੜੇ ਪਰਿਵਾਰ ਦੇ ਜੀ ਸਨ ਜਿੰਨੇ ਵੀ ਸਨ ਤੁਹਾਡੇ ਵਾਲਦ ਸਾਹਿਬ ਵਾਲਦਾ ਦਾਦੀ ਦਾਦਾ ਇਹ ਸਾਰੇ ਖੈਰ ਮਿਹਰ ਨਾਲ ਆ ਗਏ ਸਨ ਭਰੋ ਕਿਤੋਂ ਇੱਥੇ ਕਮਾਲੀ ਤੱਕ? ਹਾਂ ਇਹ ਖੈਰ ਨਾਲ ਆ ਗਿਆ ਸਾਡੇ ਮਾਮਾ ਜੀ ਨਾਲ ਇੱਕ ਰੇਲਵੇ ਚ ਹੁੰਦੇ ਉਹ ਰੇਲਵੇ ਚ ਸਨ ਉਹਨਾਂ ਨੂੰ ਉਹਨਾਂ ਦਾ ਭਰਾ ਹੀ ਬਣਿਆ ਸੀ ਮੁਸਲਮਾਨ ਭਰਾ ਸੀ ਉਹਨਾਂ ਦਾ ਬਹੁਤ ਤੇ ਉਹ ਬਾਅਦ ਚ ਕੋਈ ਪਤਾ ਨਹੀਂ ਕੀ ਗੱਲ ਹੋਈ ਤੇ ਬਾਅਦ ਚ ਉਹਨਾਂ ਦਾ ਕਤਲ ਹੋ ਗਿਆ ਸੀ ਤੇ ਮਾਮਾ ਜੀ ਸਾਡੇ ਕਲੇ ਕਤਲ ਹੋਏ ਹਨ ਤੇ ਬਾਕੀ ਸਾਡੇ ਸਾਰੇ ਜੀ ਸੁੱਖੀ ਸੰਦੀ ਆ ਗਏ ਕੋਈ ਨੁਕਸਾਨ ਨਹੀਂ ਹੋਇਆ। ਹਾਂ ਤੁਸੀਂ ਸ਼ੁਰੂ 'ਚ ਦੱਸਿਆ ਕਿ ਡਸਕੇ ਦੇ ਸਾਈਆਂ ਦੇ ਖਾਨਦਾਨ ਸ਼ੇਖ ਚੌਧਰੀ ਸਾਹਿਬ ਕਿ ਉਹਨਾਂ ਨੇ ਹਾਂਜੀ ਤੁਹਾਡੇ ਬਜ਼ੁਰਗਾਂ ਨੇ ਸੁਣਾਇਆ ਹੋਏਗਾ ਕਿ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ ਸੀ। ਹਾਂਜੀ ਹਾਂ ਉਹ ਦੱਸਦੇ ਨੇ ਸਾਡੇ ਬਜ਼ੁਰਗ ਤੇ ਇੱਥੇ ਚੌਧਰੀ ਸਨ ਜਿਹੜੇ ਜਿਹਦੇ ਚ ਦੋ ਅਸੈਂਬਲੀ ਦੇ ਮੈਂਬਰ ਸਨ ਦੋ ਭਰਾ। ਹਾਂਜੀ ਅੱਛਾ ਉਹਨਾਂ ਨੇ ਉਹਨਾਂ ਦੇ ਫਾਦਰ ਸਨ ਜਿਹੜੇ ਉਹਨਾਂ ਨੇ ਆਪਣੇ ਸ਼ੁਕਰੁੱਲਾ ਖਾਨ ਉਹਨਾਂ ਨੇ ਬੜੀ ਮਦਦ ਕੀਤੀ ਉਹਨਾਂ ਨੇ ਇੱਕ ਵੀ ਕੋਈ ਸਿੱਖ ਦਾ ਨੁਕਸਾਨ ਨਹੀਂ ਹੁੰਦਾ ਕਿਸੇ ਵੱਢ ਟੁੱਕ ਨਹੀਂ ਹੁੰਦੀ ਸੀ ਬੜੇ ਸੁੱਖੀ ਸਾਂਦੀ ਆਪਣੇ ਘਰਾਂ 'ਚ ਆਏ ਨੇ ਉੱਥੋਂ ਆਏ ਨੇ ਵਾਪਸ ਪਾਕਿਸਤਾਨ ਤੋਂ ਇੰਡੀਆ ਕਿਸੇ ਦਾ ਕੋਈ ਕਤਲ ਨਹੀਂ ਹੁੰਦਾ। ਤੇ ਤੁਹਾਡਾ ਉਹਨਾਂ ਦੇ ਪਰਿਵਾਰ ਦੇ ਨਾਲ ਕਿਸੇ ਦੇ ਨਾਲ ਕੋਈ ਰਾਬਤਾ ਹੋਇਆ ਕੋਈ ਵੀਡੀਓ ਵੇਖ ਕੇ ਜਾਂ ਕੋਈ ਇਸ ਤਰ੍ਹਾਂ? ਮੈਂ ਹੁਣ ਵੇਖਿਆ ਨੇ ਵੀਡੀਓ ਸੀ ਨਾ ਪਿੱਛੇ ਸਾਮਲ ਧਾਮੀ ਹੈ ਉਹ ਵਧੀਆ ਵੀਡੀਓ ਬਣਾਉਂਦਾ ਪਿੱਛੇ ਹੀ ਵੇਖਿਆ ਨੇ ਸਾਰਿਆਂ ਤੋਂ ਪਿਓ ਪੁੱਤਾਂ ਦੇ ਬਹਿ ਕੇ ਵੇਖੀਆਂ ਵੀਡੀਓ ਸਾਰੀਆਂ ਤਕਰੀਬਨ ਵੇਖੀਆਂ ਉਹਨਾਂ ਦੀਆਂ ਉਹ ਹੁਣ ਅਸੀਂ ਉਹਨਾਂ ਨੂੰ ਪਤਾ ਲੱਗਾ ਸਾਨੂੰ ਤੇ ਬਾਬਰ ਉਹ ਜਿਹੜਾ ਹੈਗਾ ਬਾਬਰ ਨਸਰੁੱਲਾ ਖਾਨ ਉਹਨਾਂ ਦਾ ਪੁੱਤਰ ਹੈ ਆਪਣਾ ਚੌਧਰੀਆਂ ਦਾ ਜਿਹੜੇ ਸਾਡਾ ਅਸੈਂਬਲੀ ਮੈਂਬਰ ਤੇ ਉਹ ਆਇਆ ਇੱਥੇ ਕੈਨੇਡਾ ਤੇ ਅੱਛਾ ਰਾਬਤਾ ਕਰਾਂਗੇ ਹੁਣ ਮਿਲਾਂਗੇ ਤੇ ਅਸੀਂ ਅੱਛਾ ਬੁਲਾਵਾਂਗੇ ਵੀ ਉੱਥੇ ਆਪੇ ਵੀ ਜਾਵਾਂਗੇ ਉਹਨਾਂ ਨੂੰ ਵੀ ਬੁਲਾਵਾਂਗੇ ਇੱਥੇ ਤੇ ਬੜਾ ਚੰਗਾ ਲੱਗਿਆ ਸਾਨੂੰ ਬੜਾ ਮਨ ਖੁਸ਼ ਹੋਇਆ ਪਤਾ ਲੱਗਿਆ ਸੀ ਸਾਡੇ ਸਾਈ ਭਰਾ ਇਹੋ ਜਿਹੇ ਪਹਿਲਾਂ ਘੱਟ ਪਤਾ ਸੀ ਜਦੋਂ ਅਸੀਂ ਵੀਡੀਓ ਵੇਖੀਆਂ ਨੇ ਇਹੋ ਜਿਹੇ ਸਰਦਾਰ ਇਹੋ ਜਿਹੇ ਚੰਗੇ ਬੰਦੇ ਸਨ ਇਹੋ ਜਿਹੇ ਚੰਗੇ ਸਨ ਤੇ ਹੁਣ ਜੀ ਕਰਦਾ ਉਹਨੂੰ ਮਿਲਣ ਬੜਾ ਮਨ ਖੁਸ਼ ਹੋਇਆ ਉਹਨੂੰ ਮਿਲਾਂਗੇ ਉਹਨਾਂ ਨੂੰ ਇੱਥੇ ਵੀ ਮਿਲਾਂਗੇ ਬੁਲਾਵਾਂਗੇ ਉਹਨਾਂ ਨੂੰ ਅਸੀਂ ਅਮੈਰੀਕਾ ਹੈਗੇ ਹਾਂ ਤੇ ਕਨੇਡਾ ਵੀ ਜਾਵਾਂਗੇ ਉਹਨਾਂ ਨੂੰ ਮਿਲ ਕੇ ਆਵਾਂਗੇ ਤੇ ਬਹੁਤ ਚੰਗਾ ਲੱਗਾ ਸਾਨੂੰ। ਹਾਂਜੀ ਹਾਂ ਤੇ ਅਸੀਂ ਪਾਕਿਸਤਾਨ ਹੋ ਸਕਦਾ ਮਾਰੇ ਕਰੇ ਅਸੀਂ ਆਪਣਾ ਪਿੰਡ ਵੀ ਵੇਖ ਕੇ ਆਵਾਂਗੇ ਪਾਕਿਸਤਾਨ ਜਾ ਕੇ ਉਹਨਾਂ ਦੇ ਥਰੂ ਹੀ ਜਾਵਾਂਗੇ ਉਹਨਾਂ ਕੋਲ ਉਹਨਾਂ ਦਾ ਪਿੰਡ ਵੀ ਵੇਖ ਕੇ ਆਵਾਂਗੇ ਆਪਣਾ। ਹਾਂਜੀ ਤੁਹਾਡਾ ਆਪਣਾ ਖੂਨ ਹੈ ਤੁਹਾਡੀ ਇੱਕ ਕੌਮ ਹੈ ਇੱਕ ਹਾਂ ਬਰਾਦਰੀ ਹੈ ਸਾਡੀ ਆਪਣੀ ਸਾਡੇ ਸਾਨੂੰ ਐਂ ਲੱਗਾ ਜਿਵੇਂ ਸਾਡੇ ਆਪਣੇ ਨੇ ਉਹ ਭਾਵੇਂ ਕੋਈ
कुछ चिर पहला अपना धर्म चेंज कर लिया है तो शाही खानदान ने सारा खाई शाही खून ने सारा असि किताबा च पढ़ते जेडे पाकिस्तान के पहले फॉरन मिनिस्टर हुए ने यूएन असैम्बली प्रेजिडेंट रहे ने इंटरनेशनल कोर्ट के जज रहे ने चीफ जज रहे ने उन्होंने बारे खान साहब बारे किताबा च पढ़ते विकीपीडिया से देखा हूँ उन्होंने परिवार के राबता होया बड़ा चंगा लगे ते उम्मीद करते हैं कि असी अपने पिंड जाइए पाकिस्तान बारे लोग मन च भी डर पाया चीज होंगी है पर जो गल हुई अपने पता किया बड़ा मन खुश होया जिवें अपने जी बैठे ने सारे अपना परिवार है। वेखो जी 72-73 साल बाद तुसी अपने माँ प्यो दा जिक्र कर रहे हो ए वीडियो वेख के ए लोगां नूं मिल के ते कीवें दा लग रहा है। बहुत जगल सारा मैं तां दादा सी ना पहला जदों जीवदे सन बजुर्ग ओह गल्लां करदे सी असीं ओहनूं कल नूं ख्याल नहीं करदे उहनां दा बहुता पुछिया नहीं कुछ ਹੁਣ ਇੱਕ ਵਾਰੀ ਸੋਚੀ ਤਾਂ ਸੀ ਕਿਉਂ ਉਹਨਾਂ ਕੋਲ ਪੁੱਛੇ ਬਹੁਤੀ ਇਨਕੁਆਇਰੀ ਕਿਉਂ ਨਹੀਂ ਕੀਤੀ ਬਹੁਤ ਪੁੱਛ ਕਿੱਥੇ ਕੀਤੀ ਉਹਨਾਂ ਕੋਲ ਕਿੱਥੋਂ ਆਏ ਕਿਵੇਂ ਕਿਵੇਂ ਰਹਿੰਦੇ ਸੋ ਕੀ ਹੁਣ ਇਹ ਚੀਜ਼ ਦਾ ਪਛਤਾਵਾ ਸਾਨੂੰ ਕਈ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਪਤਾ ਉਹਨਾਂ ਕੋਲ ਪੁੱਛਣੀਆਂ ਚਾਹੀਦੀਆਂ ਸਾਨੂੰ ਹਾਂਜੀ ਪਰ ਹੁਣ ਵੀ ਆ ਪੁੱਤਰ ਮਿਲ ਕੇ ਇਹਨਾਂ ਨਾਲ ਡਸਕੇ ਵਾਲਿਆਂ ਨਾਲ ਤਾਂ ਮੈਂ ਲੱਗਦਾ ਜਿਵੇਂ ਆਪਣੇ ਮਿਲ ਗਏ ਨੇ ਸਾਹਿਬ। ਦੂਜੀ ਗੱਲ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸਾਂ ਜਦੋਂ ਬਜ਼ੁਰਗਾਂ ਕੋਲ ਕਹਾਣੀਆਂ ਸੁਣਦੇ ਸਾਂ ਉਹ ਸਾਨੂੰ ਹਮੇਸ਼ਾ ਹੀ ਆਪਣੇ ਪੁਰਾਣੇ ਪਿੰਡਾਂ ਦੀਆਂ ਗੱਲਾਂ ਦਿੰਦੇ ਸਨ ਉਹਨਾਂ ਨੂੰ ਉਹ ਭਾਵੇਂ ਸਰੀਰਕ ਤੌਰ ਤੇ ਫਿਜ਼ੀਕਲੀ ਚੜ੍ਹਦੇ ਪੰਜਾਬ ਵੱਲ ਆ ਗਏ ਸਨ ਪਰ ਉਹਨਾਂ ਦੀ ਰੂਹਾਂ ਉੱਧਰ ਹੀ ਸੀ। ਮਤਲਬ ਕਿ ਰੂਹਾਂ ਉਹਨਾਂ ਦੀ ਇਹ ਹੀ ਸੀ ਕਿ ਸਾਡਾ ਪਿੰਡ ਭਰੋ ਕੀ ਹੈ ਅਖੀਰ ਤੱਕ ਯਾਦ ਕਰਦੇ ਰਹੇ ਜੀ ਅਖੀਰ ਤੱਕ ਐਂਡ ਤੱਕ ਉਹ ਆਪਣੇ ਪਿੰਡ ਨੂੰ ਪਾਕਿਸਤਾਨ ਦੀਆਂ ਗੱਲਾਂ ਕਰਦੇ ਰਹੇ ਤੇ ਸਾਰਾ ਕੁਛ ਉਹਨਾਂ ਦਾ ਉੱਥੇ ਹੀ ਸੀ ਉਹਨਾਂ ਦਾ ਜਿਹੜਾ ਜਜ਼ਬਾਤ ਸਾਰੇ ਉਹਨਾਂ ਦੇ ਕਿਉਂਕਿ ਸਾਰੀ ਉਹਨਾਂ ਦਾ ਬਚਪਨ ਜਵਾਨੀ ਸਾਰਾ ਕੁਛ ਉੱਥੇ ਹੀ ਸੀ ਹਾਂਜੀ ਤੇ ਨਹੀਂ ਸਾਡਾ ਜਿਵੇਂ ਬਹੁਤ ਮਨ ਖੁਸ਼ ਹੋਇਆ ਹੈ ਦੁਬਾਰਾ ਰਾਬਤਾ ਕਾਇਮ ਹੋਣ ਨਾਲ ਜਿਵੇਂ ਜਿਵੇਂ ਉਹ ਤੰਦ ਟੁੱਟੀ ਹੋਈ ਤੰਦ ਜਿਵੇਂ ਜੁੜ ਜਾਂਦੀ ਇੱਕ ਵਾਰੀ ਫੇਰ ਉਵੇਂ ਹੋਇਆ ਸਾਡਾ ਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਸੌਖਾ ਹੋ ਜੇ ਸਾਰੇ ਲੋਕਾਂ ਦੇ ਲਈ ਵੀ ਆਉਣਾ ਜਾਣਾ ਪਾਕਿਸਤਾਨ ਥੋੜਾ ਜਿਹਾ ਵੀਜ਼ਾ ਸੌਖਾ ਹੋ ਜੇ ਸਾਰਾ ਕੁਛ ਸਗੋਂ ਅਸੀਂ ਆਪਣੇ ਬੱਚਿਆਂ ਨੂੰ ਸਾਡੇ ਉਹਨਾਂ ਨੂੰ ਖਾ ਕੇ ਲਿਆਈਏ। ਦੇਖੋ ਬੜੇ ਭਾਵੁਕ ਹੋ ਗਏ ਨੇ ਬਜ਼ੁਰਗ ਕੇ ਕਿਆ ਚੀਜ਼ ਹੁੰਦੀਆਂ ਨੇ ਜੜ੍ਹਾਂ ਤੇ ਕਿਆ ਚੀਜ਼ ਹੁੰਦੀ ਹੈ ਬਰਾਦਰੀ ਕੌਮ ਤੇ ਆਪਣਾ ਜਨਮ ਹੁੰਦੀ ਜਿਹੜੀ ਉਹਦੇ ਤੇ ਜਿੱਥੇ ਸਾਡੇ ਅੱਗੋਂ ਪੜਦਾਦਿਆਂ ਦਾ ਲੱਗੜਦਾਦਿਆਂ ਦਾ ਸਾਡੇ ਉਹਨਾਂ ਦਾ ਜਿੱਥੇ ਜਿਹੜੀਆਂ ਪੈਲੀਆਂ 'ਚ ਉਹਨਾਂ ਦਾ ਖੂਨ ਪਸੀਨਾ ਜਿੱਥੇ ਉਹਨਾਂ ਦਾ ਸਿੰਜਿਆ ਜਿਹੜਾ ਉਹਨਾਂ ਨੇ ਹਾਂਜੀ ਕਿੰਨੇ ਸਾਲਾਂ ਤੋਂ ਕਿੰਨੇ ਸਦੀਆਂ ਤੋਂ ਤੇ ਅਸੀਂ ਸਾਨੂੰ ਪਤਾ ਨਹੀਂ ਕਿੰਨੇ ਹਜ਼ਾਰਾਂ ਸਾਲਾਂ ਤੋਂ ਉਸੇ ਧਰਤੀ ਤੇ ਰਹਿ ਰਹੇ ਸਾਂ ਕਿਉਂਕਿ ਇੱਥੇ ਆ ਕੇ ਇੰਡੀਆ ਦਾ ਚੜ੍ਹਦੇ ਪੰਜਾਬ 'ਚ ਵੀ ਅਸੀਂ ਦੋ ਕੁ ਜਨਰੇਸ਼ਨਾਂ ਹੀ ਰਹੇ ਹਾਂ ਹੁਣ ਅਸੀਂ ਅਮਰੀਕਾ ਆ ਗਏ ਹਾਂ ਇੱਥੇ ਜ਼ਮੀਨਾਂ ਲਈਆਂ ਇੱਥੇ ਖੇਤੀ ਕਰਦੇ ਹਾਂ ਪਰ ਹਮੇਸ਼ਾ ਜੀ ਕਰਦਾ ਜਿਹੜੀ ਆਪਣੀ ਜੜ ਹੈ ਉੱਥੇ ਇੱਕ ਵਾਰ ਵੇਖ ਕੇ ਆਏ ਆਪਣੀ ਦਾਦੀ ਦਾ ਜਿਵੇਂ ਦਾਦੀ ਜਿਵੇਂ ਸਾਡੀ ਦਾਦੀ ਜੀ ਨੂੰ ਸ਼ੌਂਕ ਸੀ ਪੜ੍ਹਾਈ ਦਾ ਪੜ੍ਹਾਉਣੇ ਨੇ ਬੱਚੇ ਸਾਨੂੰ ਵੀ ਉਹੀ ਉਹਨਾਂ ਦੀ ਜੇ ਮੈਂ ਤੇ ਮਾਈ ਵਾਈਫ ਦੋਵੇਂ ਹੀ ਜੋਬ ਕਰਦੇ ਸਾਂ ਇੰਡੀਆ ਮੈਂ ਟੈਲੀਕਮਿਊਨੀਕੇਸ਼ਨ ਡਿਪਾਰਟਮੈਂਟ ਤੇ ਵਾਈਫ ਸਟੇਟ ਡਿਪਾਰਟਮੈਂਟ ਸੀ ਅਸੀਂ ਦੋਵਾਂ ਸਾਡਾ ਦੋਵਾਂ ਦਾ ਇੱਕੋ ਹੀ ਮਨ ਦੇ ਵਿੱਚ ਸੀ ਸ਼ੁਰੂ ਤੋਂ ਹੀ ਕਿ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣੀ ਵਧੀਆ ਪੜ੍ਹਾਉਣਾ ਇਹਨਾਂ ਨੂੰ ਤੇ ਇਸ ਕਰਕੇ ਬੱਚਿਆਂ ਨੇ ਇਹਨਾਂ ਵੀ ਸਾਥ ਦੀ ਤਾਂ ਮਿਹਨਤ ਕੀਤੀ ਹੈ ਕਿ ਵੱਡੇ ਨੇ ਇੱਥੋਂ ਇੰਜੀਨੀਅਰਿੰਗ ਕੀਤੀ ਇਲੈਕਟ੍ਰਿਕ ਇੰਜੀਨੀਅਰਿੰਗ ਕੀਤੀ ਸੀ ਇੱਥੇ ਆ ਕੇ ਨੇ MBA ਕੀਤੀ ਹੈ ਫਿਰ ਛੋਟਾ ਵੈਟਰਨਰੀ ਡਾਕਟਰ ਹੈ ਇਹਨੇ ਫਿਰ ਆ ਕੇ ਫਰਦਰ ਸਟੱਡੀ ਕਰਕੇ ਆਪਣੇ ਵੈਟਰਨਰੀ ਡਾਕਟਰ ਇੱਥੇ ਤੇ ਬੇਟੀ ਇੱਕ ਵਾਰੀ ਉਹ ਮਾਸਟਰ ਕੀਤੀ ਇਹਨੇ ਜ਼ਮੀਨ ਜਿਹੜੀ ਸਾਡੀ ਜੱਟ ਦਾ ਜਿਹੜਾ ਹੁੰਦਾ ਨਾ ਜ਼ਮੀਨ ਦੇ ਨਾਲ ਇਹ ਜਾਂਦੀ ਨੀ ਮਨ ਦੇ ਵਿੱਚ ਜ਼ਮੀਨ ਦੇ ਨਾਲ ਪਿਆਰ ਹੈ ਜਿਹੜਾ ਇੱਥੇ ਵੀ ਫਿਰ ਇਹਨਾਂ ਬੱਚਿਆਂ ਨੇ
ਲੈ ਕੇ 100 ਏਕੜ ਜਿੱਥੇ ਲਈਏ ਆਪਣਾ ਜਿੱਥੇ ਰਹਿੰਦੇ ਪਸਰੋਵਲ ਆਏ ਅਮਰੀਕਾ ਕੈਨੇਡਾ ਆਏ 1994 ਵਿੱਚ ਠੀਕ ਹੈ ਬੇਟੇ ਦੀ ਮੈਰਿਜ ਕੀਤੀ ਤੇ ਮੈਰਿਜ ਕਰਵਾ ਕੇ 1994 ਵਿੱਚ ਅਸੀਂ 94 ਚ ਬੇਟਾ ਇਹ ਆਇਆ 92 ਚ ਅਸੀਂ 94 ਸਾਰਾ ਪਰਿਵਾਰ ਆਏ ਹਾਂ ਅਸੀਂ ਕੈਨੇਡਾ ਠੀਕ ਹੈ ਕੈਨੇਡਾ ਅਸੀਂ ਰਹੇ ਹਾਂ 2002 ਤੱਕ ਬੇਟੇ ਨੂੰ ਇੱਥੇ ਜਾਬ ਮਿਲ ਗਈ ਸੀ ਅਮੈਰੀਕਾ ਤੇ ਅਮੈਰੀਕਾ ਮੂਵ ਹੋ ਗਿਆ ਤੇ ਅਸੀਂ ਫਿਰ ਸਾਰੇ ਅਮੈਰੀਕਾ ਹੀ ਮੂਵ ਹੋ ਗਏ ਬੇਟੀ ਮੇਰੀ ਵਿਆਹੀ ਸੀ ਸ਼ਿਕਾਗੋ ਪਹਿਲਾਂ ਹੀ ਤੇ ਅਸੀਂ ਸਾਰਾ ਪਰਿਵਾਰ ਫਿਰ ਸਾਰੇ ਇੰਡੀਆਨਾ ਸਟੇਟ ਵਿੱਚ ਇੰਡੀਅਨ ਐਪਰਸਿਟੀ ਹੈਗਾ ਅਸੀਂ ਸਾਰੇ ਫਿਰ ਉੱਥੇ ਮੂਵ ਹੋ ਗਏ ਫਿਰ ਛੋਟਾ ਬੇਟੇ ਦੀ ਵਿਆਹ ਕੀਤਾ ਇੱਥੇ ਇਹ ਫਿਰ ਮੈਰਿਜ ਕਰਾ ਕੇ ਇੱਥੇ ਆ ਗਿਆ ਸਟਾਕਟਨ ਕੈਲੀਫੋਰਨੀਆ ਕੈਲੀਫੋਰਨੀਆ ਹਾਂਜੀ ਤੇ ਇਹ ਇੱਥੇ ਆ ਗਿਆ ਤੇ ਵੱਡੇ ਬੇਟੇ ਨੇ ਜਾਬ ਕੀਤੀ ਪਹਿਲਾਂ ਤਾਂ ਦੱਸਿਆ ਨਾ ਇਹਨੇ ਉੱਥੇ ਇੰਜੀਨੀਅਰਿੰਗ ਕੀਤੀ ਸੀ ਇੰਡੀਆ ਤੋਂ ਇੰਜੀਨੀਅਰਿੰਗ ਡਿਗਰੀ ਕੀਤੀ ਸੀ ਇੱਥੇ ਆ ਕੇ ਫਿਰ ਇਹਨੇ MBA ਕੀਤੇ ਯੋਰਕ ਯੂਨੀਵਰਸਿਟੀ ਤੋਂ ਮੁੜ ਕੇ ਫਿਰ ਜੋਬ ਚੰਗੀ ਮਿਲ ਗਈ ਇੱਥੇ ਜੋਬ ਲੈ ਕੇ ਫਿਰ ਇਹ ਜੋਬ ਲੈਵਲ ਤੇ ਇੱਥੇ ਆ ਗਿਆ ਅਮੈਰੀਕਾ ਉਹ ਫਿਰ ਥੋੜਾ ਜਿਹਾ ਜੋਬ ਕਰ ਜੋਬ ਤੋਂ ਬਾਅਦ ਇਹਨੂੰ ਇੰਟਰਸਟ ਸੀ ਇਹਦਾ ਰੀਅਲ ਸਟੇਟ ਦਾ ਇਹਨੇ ਰੀਅਲ ਸਟੇਟ ਦਾ ਕੰਮ ਕੀਤਾ ਰੀਅਲ ਸਟੇਟ ਚ ਸਕਸੈਸ ਹੋਇਆ ਇਹਨੇ ਫਿਰ ਜੋਬ ਕੁਇਟ ਕਰਤੀ ਅਸੀਂ ਇੰਡੀਆਨਾ ਦੇ ਵਿੱਚ ਪਹਿਲਾਂ ਆਪਣੇ ਗੈਸ ਸਟੇਸ਼ਨ ਦਾ ਸਾਡਾ ਕਾਰੋਬਾਰ ਸੀ ਅਸੀਂ ਗੈਸ ਸਟੇਸ਼ਨ ਬਲਕ ਚ ਖਰੀਦਦੇ ਸਾਂ ਫਿਰ ਉਹਨੂੰ ਹੌਲੀ ਫਲਿੱਪ ਕਰਕੇ ਵੇਚ ਦਿੰਦੇ ਸਾਂ ਮੁੜ ਕੇ ਹੁਣੇ ਹੁਣ ਵੀ ਆਪਣਾ ਇਹਨੇ ਕੰਮ ਉਹੀ ਗੈਸ ਸਟੇਸ਼ਨ ਬਿਲਡ ਕਰਕੇ ਤੇ ਲੀਜ਼ ਤੇ ਕਰ ਦਿੰਦੇ ਹਾਂ ਕੁਝ ਅੱਗੋਂ ਸੇਲ ਕਰ ਦਿੰਦੇ ਤੇ ਵੈਸੇ ਇਹਨੂੰ ਸ਼ੌਂਕ ਸੀ ਵਾਈਨ ਬਣਾਉਣ ਦਾ ਨਾਲ ਸ਼ੁਰੂ ਤੋਂ ਹੀ ਫਿਰ ਇਹਨੇ ਇੱਕ ਸਾਈਡ ਵਿੱਚ ਆਪਣਾ ਉਹਦੇ ਨਾਲ ਨਾਲ ਬਿਜ਼ਨਸ ਨਾਲ ਨਾਲ ਇੱਥੇ ਫਿਰ ਜ਼ਮੀਨ ਖਰੀਦੀ ਇੱਥੇ ਬਸ ਸਰੋਵਰ ਪੈਂਦਾ ਹਾਂਜੀ ਉਹਦੀ ਜ਼ਮੀਨ ਖਰੀਦ ਤੇ ਵਾਈਨ ਵਧੀਆ ਬਣਦੀ ਹੈ ਤੇ ਹੁਣ ਇਹਦਾ ਪ੍ਰੋਜੈਕਟ ਵਾਈਨਰੀ ਲਵਾਈ ਹੈ ਵਾਈਨ ਲਵਾਏ ਨੇ ਬੂਟੇ ਤੇ ਉਹ ਮੇਰਾ 2 ਸਾਲ ਤੱਕ ਤਿਆਰ ਹੋਣਗੇ ਹੁਣ ਤੇ ਅੱਗੋਂ ਵਾਈਨਰੀ ਸਾਡੀ ਬਣਨੀ ਸ਼ੁਰੂ ਹੋਈ ਹੈ ਵਾਈਨਰੀ ਬਣ ਜਾਏ ਫਿਰ ਆਪਣੀ ਹੁਣ ਅਸੀਂ ਵਾਈਨ ਬਣਾਉਂਦੇ ਹਾਂ ਦੂਜੀ ਵਾਈਨਰੀ ਚੋਂ ਆਪਣੀ ਬਣਾਉਂਦੇ ਹਾਂ ਇੱਥੇ ਜਿਹੜੀ ਬਣਾਉਂਦੇ ਆਪਣੇ ਸਾਈ ਸਾਡੀ ਸਾਈ ਵਾਈਨ ਸਾਈ ਨਾਂ ਦੇ ਅੰਦਰ ਵੀ ਵਾਈਨ ਬਣਾਉਂਦੇ ਹਾਂ ਅਸੀਂ ਆਪਣੇ ਸਾਡਾ ਨਾਂ ਹੈ ਸਾਈ ਤੇ ਨਾਂ ਦੇ ਤੇ ਕੁਝ ਆਪਣੇ ਹੋਰ ਮਾਰਗਾ ਕੋਪੀਆ ਉਹ ਨਾਂ ਤੇ ਵਾਈਨ ਬਣਾਉਂਦੇ ਹਾਂ ਅਸੀਂ ਤੇ ਸੋ ਇਹ ਤੇ ਬਿਜ਼ੀ ਹੋ ਗਿਆ ਨਾਲੇ ਬਿਜ਼ਨਸ ਉਧਰਲੇ ਪਾਸੇ ਨਾਲੇ ਵਾਈਨ ਬਣਾਉਂਦੇ ਤੇ ਛੋਟਾ ਜਿਹਾ ਡਾਕਟਰੀ ਦਾ ਆਪਣਾ ਉੱਥੇ ਕਲੀਨਿਕ ਦੇ ਆਪਣਾ ਹੋਸਪਿਟਲ ਦੇ ਸਟਾਕਟਨ ਹੀ ਹਾਂਜੀ ਇਹਦੇ ਆਪਣਾ ਕਾਰੋਬਾਰ ਹੈ ਸਟਾਕਟਨ ਨਾਲ ਨਾਲ ਉਹਦੇ ਜ਼ਮੀਨ ਖਰੀਦੀ ਹੈ ਜਿਹੜੀ ਅਸੀਂ ਸਟਾਕਟਨ ਲੋਡ ਆਈ ਪੈਂਦਾ ਜਿਹੜੇ ਉਹ ਫਿਰ ਟੇਕ ਕੇਅਰ ਕਰਦਾ ਉਹਦੇ ਉੱਥੇ ਜ਼ਮੀਨ ਦੀ ਟੇਕ ਕੇਅਰ ਕਰਦਾ ਇੱਥੋਂ ਸਾਨੂੰ 3.5 ਘੰਟੇ ਪੈਂਦੇ ਨੇ ਇੱਥੋਂ ਜਿੱਥੇ ਅਸੀਂ ਰਹਿੰਦੇ ਹਾਂ ਤੇ ਸਟਾਕਟਨ ਦੇ ਆਉਂਦੇ ਜਾਂਦੇ ਨੇ ਹੁਣ ਵੀ ਆਇਆ ਇੱਥੇ ਕੁਝ ਇੰਟਰਵਿਊ ਕਰਕੇ ਤੇ ਕੁਝ ਨਾ ਕੇ ਅਸੀਂ ਨਵੇਂ ਸਾਲ ਕਰਕੇ ਇਕੱਠੇ ਹੋ ਜਾਈਦਾ ਕਦੇ ਉੱਥੇ ਚਲੇ ਜਾਈਏ ਤੇ ਕਦੇ ਇੱਥੇ ਆ ਜਾਂਦੇ ਇਕੱਠੇ ਹੋ ਜਾਂਦੇ ਕਦੇ ਇੰਡੀਆ ਵਾਲੀ ਫੈਮਿਲੀਆਂ ਸਾਰੀਆਂ ਸਾਡੀਆਂ ਉਹ ਵੀ ਆ ਜਾਂਦੀਆਂ ਨੇ ਇਕੱਠੀਆਂ ਹੋ ਜਾਂਦੀਆਂ ਨੇ ਇੱਥੇ ਇਸ ਤਰ੍ਹਾਂ ਆਉਂਦੇ ਜਾਂਦੇ ਰਹੀਦਾ ਤੇ ਕੋਵਿਡ ਕਰਕੇ ਹੁਣ ਥੋੜਾ ਕਰੋਨਾ ਕਰਕੇ ਰੁਕਿਆ ਹੋਇਆ ਹੁਣ ਆਉਣਾ ਜਾਣਾ ਘੱਟ ਕੀਤਾ ਥੋੜਾ ਜਿਹਾ ਮਤਲਬ ਇਹ ਵੇਖ ਕੇ ਜੱਟ ਜਿਹੜਾ ਹੁੰਦਾ ਉਹਨੂੰ ਜ਼ਮੀਨ ਨਾਲ ਪਿਆਰ ਬੜਾ ਹੁੰਦਾ ਹੈ ਤੁਸੀਂ ਇੰਡੀਆ ਦੇ ਵਿੱਚ ਵੀ ਜ਼ਿਮੀਂਦਾਰਾ ਜ਼ਮੀਨ ਸਾਂਭ ਕੇ ਰੱਖੀ ਕੇ ਸਾਡਾ ਨਿਸ਼ਾਨ ਰਵੇ ਤੇ ਅਮਰੀਕਾ ਆਏ ਹੋ ਤੇ ਇੱਥੇ ਵੀ ਆ ਕੇ ਜੱਟ ਹੀ ਬਣ ਕੇ ਵਿਖਾਇਆ ਮੈਂ ਤੁਹਾਨੂੰ ਦੱਸਦਾ ਕਿ ਪਹਿਲਾਂ ਦੱਸਿਆ ਅਸੀਂ 3 ਜਨਰੇਸ਼ਨਾਂ ਇੰਡੀਆ ਰਹੇ ਹਾਂ ਉਸ ਤੋਂ ਪਹਿਲਾਂ ਦੇ ਆਪਣੇ ਪਾਕਿਸਤਾਨ ਪੰਜਾਬ ਚ ਸਾਂ ਤੇ ਉਹ ਜਿਹੜੀ ਜ਼ਮੀਨ ਸੀ ਸਾਡੀ ਇੰਡੀਆ ਚ ਤੇ ਕਿਉਂਕਿ ਅਸੀਂ ਇੱਥੇ ਮਸਰੂਫ ਸਾਂ ਕੰਮ ਕਾਰ ਦੇ ਵਿੱਚ ਮੈਂ ਵੀ ਬਿਜ਼ਨਸ ਸਾਂ ਬ੍ਰਦਰ ਇਹਨਾਂ ਨੇ ਵੀ ਬਿਜ਼ਨਸ ਕੀਤੇ ਤੇ ਜਦੋਂ ਟਾਈਮ ਆਇਆ ਇਹਨਾਂ ਨੂੰ ਜਾਣਾ ਪੈਂਦਾ ਸੀ ਹਰ ਸਾਲ ਠੇਕੇ ਲਈ ਤੇ ਹਿੱਸੇ ਲਈ ਫਿਰ ਮੈਂ ਇਹਨਾਂ ਨੂੰ ਅਸੀਂ ਦੋਵਾਂ ਭਰਾਵਾਂ ਨੇ ਕਿਹਾ ਕਿ ਤੁਸੀਂ ਆਪਾਂ ਜ਼ਮੀਨ ਉਹ ਵੇਚ ਦਿੰਦੇ ਹਾਂ ਪਰ ਜ਼ਮੀਨ ਇਹ ਕਹਿੰਦੇ ਵੀ ਜ਼ਮੀਨ ਦੇ ਵੱਟੇ ਜ਼ਮੀਨ ਹੀ ਲੈਣੀ ਹੈ ਤਾਂ ਵੇਚਣੀ ਹੈ ਫਿਰ ਅਸੀਂ ਉਹ ਜ਼ਮੀਨ ਵੇਚ ਕੇ ਪਹਿਲਾਂ ਲੋਡਾ ਹੀ ਪੈਂਦਾ ਕੈਲੀਫੋਰਨੀਆ ਨੋਰਥ ਦੇ ਵਿੱਚ ਉੱਥੇ ਅਸੀਂ ਪਹਿਲਾਂ ਜਿਹੜਾ ਟੱਕ ਲਿਆ 50 ਏਕੜਾਂ ਦਾ ਉਹ ਜ਼ਮੀਨ ਜਿਹੜੀ ਸਾਨੂੰ ਜੱਦੀ ਜ਼ਮੀਨ ਸੀ ਉਹ ਫਿਰ ਅਸੀਂ ਹੁਣ ਲੋਡਾ ਹੀ ਕੈਲੀਫੋਰਨੀਆ ਚ ਉਹਨਾਂ ਪੈਸਿਆਂ ਨਾਲ ਹੀ ਉਹ ਬਿਲਕੁਲ ਇੱਕ ਉਹਦੇ ਚੋਂ ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਕੀਤਾ ਉਹ ਸਾਰਾ ਜ਼ਮੀਨ ਦੇ ਵਿੱਚ ਹੀ ਗਿਆ ਤੇ ਫਿਰ ਨਾਲ ਅਸੀਂ ਹੋਰ ਵੀ ਬਣਾਈ ਕਿਉਂਕਿ ਜਿਵੇਂ ਤੁਸੀਂ ਕਿਹਾ ਵਾਈ ਖੂਨ ਦੇ ਵਿੱਚ ਹੀ ਉਹ ਥੋੜਾ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਭਰੋਕੀ ਛੋਟੀ ਜਿਹੀ ਉਹਨਾਂ ਨੇ ਬਾਗ ਲਵਾਇਆ ਸੀ ਪਿੱਛੇ ਸਾਡੀ ਕਿਸੇ ਗੱਲ ਹੋਈ ਉੱਥੇ ਪਿੰਡ ਭਰੋਕੇ ਕਹਿੰਦੇ ਵੀ ਅਜੇ ਵੀ ਉਹ
ਉਹਨਾਂ ਬੂਟਿਆਂ ਦੇ ਉਹ ਕਹਿੰਦੇ ਬੜੇ ਮਿੱਠੇ ਫਲ ਲੱਗਦੇ ਨੇ, ਆਮ ਬੁਲਾਏ ਉਹਨਾਂ ਨੇ, ਕਈ ਕੁਛ ਉੱਥੇ ਲਾਇਆ ਤੇ ਅਸੀਂ ਫਿਰ ਉਹਨਾਂ ਦੇ ਪੂਰਨਿਆਂ ਦੇ ਪੈ ਕੇ ਅਸੀਂ ਹੁਣ ਇੱਥੇ ਅੰਗੂਰਾਂ ਦੇ ਬਾਗ ਲਾਏ ਨੇ, ਨਾਲ ਬਦਾਮਾਂ ਦੇ ਬਾਗ ਲਾਏ ਨੇ, ਤੇ ਆਪ ਖੇਤੀ ਕਰੀ ਦੀ ਬੜਾ ਚੰਗਾ ਲੱਗਦਾ। ਜਦੋਂ ਭਰੋ ਕੇ ਦੋ ਬਣੀਆਂ ਸਨ ਤੇ ਜਿਹੜੇ ਉਹ ਜਿਹੜੇ ਛੋਟੀ ਭਰੋ ਵਾਲੇ ਸਾਰੇ ਪਰਿਵਾਰ ਸਨ ਉਹ ਤੇ ਫਿਰ ਬਣ ਤੋਂ ਬਾਅਦ ਇੱਧਰ ਆ ਗਏ ਨੇ। ਵੱਡੀ ਭਰੋ ਕੇ ਦੇ ਵਿੱਚ ਸਾਡੀ ਕਿਤੇ ਕਿਤੇ ਗੱਲ ਹੁੰਦੀ ਹੁੰਦੀ ਹੈ, ਅਸੀਂ ਤੇ ਗੂਗਲ ਕਰ ਕਰਕੇ ਨਾ ਆਪਣਾ ਪਿੰਡ ਗੂਗਲ ਕਰਕੇ ਤੇ ਵੇਖ ਕੇ ਪੰਪ ਸੀ ਕਿਸੇ ਦਾ ਸਾਈ, ਤੇ ਅਸੀਂ ਉਹਦਾ ਨੰਬਰ ਲੱਭ ਕੇ ਤੈਨੂੰ ਕਾਲ ਕੀਤੀ। ਮਤਲਬ ਕਿ ਤੁਹਾਡੇ ਮਨ ਦੇ ਵਿੱਚ ਪਿੰਡ ਦੀ ਆਪਣੇ ਜੰਮਣ ਭੋਏ ਦੀ ਇੰਨੀ ਤਲਬ ਸੀ ਕਿ ਤੁਸੀਂ ਸਰਚ ਮਾਰਦੇ ਰਹੇ ਹੋ ਕਿ ਕੋਈ ਚੀਜ਼ ਲੱਭ ਜੇ ਆਪਣੇ ਪਿੰਡ ਦੀ। ਬਿਲਕੁਲ, ਅਸੀਂ ਉੱਥੋਂ ਹੀ ਵੇਖ ਕੇ ਜਿਵੇਂ ਗੂਗਲ ਤੋਂ ਹੀ ਦੱਸ ਸਕਦੇ ਹਾਂ ਵੀ ਕਿਹੜੇ ਕਿਹੜੇ ਪਿੰਡ ਨੇ ਨਾਲ ਉੱਥੇ, ਜਿਵੇਂ ਭਰੋਕੀ ਦੇ ਨਾਲ ਥੱਲੇ ਮੂਸੇ ਵਾਲਾ ਉੱਤੇ ਆ ਕੇ ਜਸਾਰ ਵਾਲਾ, ਮੰਦਰਾਂ ਵਾਲਾ, ਰਾਜੇ ਕਮਾਨ ਹੋ ਗਿਆ ਕੋਟ, ਦੋ ਓਪੀ ਕੀ ਨੇ ਕੋਟ ਤੇ ਸਾਈ ਵਡਿਆਲਾ ਇੱਕ ਸਾਈਆਂ ਦਾ ਸਿਹੋ ਕੀ, ਇਹ ਜਿਹੜੇ ਸਾਰੇ ਪਿੰਡ ਸਾਈਆਂ ਦੇ ਸੀ ਆਲੇ ਦੁਆਲੇ, ਤੇ ਉਹ ਵੇਖ ਕੇ ਮਤਲਬ ਸਾਨੂੰ ਥੋੜਾ ਗੂਗਲ ਤੋਂ ਹੀ ਹੋਰ, ਪਰ ਹੁਣ ਸਾਡਾ ਜਿਵੇਂ ਰਾਬਤਾ ਥੋੜਾ ਜਿਹਾ ਉਹਨਾਂ ਨਾਲ ਬਾਬਰ ਸਾਡੇ ਭਾਈਜਾਨ ਨਾਲ, ਵੱਡੇ ਵੀਰ ਨਾਲ ਸਾਡਾ ਹੋਇਆ, ਤੇ ਅਸੀਂ ਇਨਸ਼ਾਅੱਲਾ ਵੀ ਵੇਖ ਕੇ ਜਾਵਾਂਗੇ। ਬੜੀ ਉਹਨਾਂ ਨੇ ਸਾਡੀ ਹੌਸਲਾ ਅਫਜਾਈ ਦਿੱਤੀ ਹੈ ਬਾਬਰ ਸਾਹਿਬ ਨੇ, ਤੇ ਬੜੇ ਸ਼ੁਕਰਗੁਜ਼ਾਰ ਉਹਨਾਂ ਦੇ। ਪਰ ਉਹ ਕਿਉਂਕਿ ਬਜ਼ੁਰਗ ਛੋਟੇ ਹੁੰਦੇ ਬਜ਼ੁਰਗਾਂ ਤੋਂ ਕਹਾਣੀਆਂ ਸੁਣੀਆਂ ਪਿੰਡਾਂ ਦੀਆਂ, ਤੇ ਉਹ ਫਿਰ ਕਈ ਵਾਰ ਜੀ ਕਰਦਾ ਵੇਖਣ ਨੂੰ ਕੀ ਸੀ। ਹੁਣ ਸਾਡੇ ਨਾਨਕੇ ਵੜੈਚ ਨੇ ਕਜਾਹ ਤੋਂ ਗਏ ਨੇ ਗੁਜਰਾਤ, ਹਾਂ ਉੱਥੋਂ ਗਏ, ਤੇ ਕਈ ਵਾਰ ਫਿਰ ਅਸੀਂ ਵੇਖੀਦਾ ਉਹ ਸਾਨੂੰ ਵੀ ਉੱਧਰ ਨਾਨਾ ਨਾਨੀ ਵੀ ਕਹਾਣੀਆਂ ਸੁਣਾਉਂਦੇ ਸਨ, ਕਿਉਂਕਿ ਸਾਡਾ ਸਾਰਾ ਪਰਿਵਾਰ ਪਹਿਲੀ ਦੋ ਜਨਰੇਸ਼ਨਾਂ ਦੇ ਮੇਰਾ ਖਿਆਲ ਜਿਹੜੇ ਪਾਕਿਸਤਾਨ ਤੋਂ ਆਏ ਸਨ ਉਹ ਛੇਤੀ ਕੀਤੀ ਲੋਕਾਂ ਨਾਲ ਵਿਆਹ ਵੀ ਨੀ ਸਨ ਕਰਦੇ। ਅਸੀਂ ਵੈਸੇ ਪਹਿਲਾਂ ਲੋਕਾਂ ਨੇ ਸਾਡੀ ਜਨਰੇਸ਼ਨ ਤੋਂ ਚੇਂਜ ਹੋ ਗਿਆ, ਤੀਜੀ ਜਨਰੇਸ਼ਨ ਤੋਂ ਜਦੋਂ ਸ਼ਹਿਰ ਚ ਗਏ ਆ, ਮੈਂ ਚੌਥੀ ਚ ਸਾਂ ਤੇ ਮੈਨੂੰ ਉਦੋਂ ਪਹਿਲੀ ਵਾਰ ਮਹਿਸੂਸ ਹੋਇਆ ਕਿ ਅਸੀਂ ਡਿਫਰੈਂਟ ਆ। ਉਹ ਕਈ ਛੋਟਾ ਜਿਹਾ ਸ਼ਹਿਰ ਸੀ ਖੰਨਾ, ਤੇ ਉਹ ਮੈਂ ਅਸੀਂ ਖੇਡਦੇ ਸਾਂ, ਕੋਈ ਸਾਡੀ ਬੋਲੀ ਥੋੜੀ ਜਿਹੀ ਸਿਆਲਕੋਟੀ ਸੀ, ਤੇ ਇੱਕ ਜਿਹੜੇ ਛੋਟੇ ਛੋਟੇ ਬੱਚੇ ਉਹ ਮੈਨੂੰ ਕਹਿੰਦਾ ਰਿਫੂਜੀ। ਇਹ ਗੱਲ ਹੈ 1978 ਦੀ, ਤੇ 77 ਹਿਸਾਬ ਲਾਓ ਕਿ 30 ਸਾਲ ਬਾਅਦ ਵੀ ਉਹ ਸਾਨੂੰ ਰਿਫੂਜੀ ਕਹਿੰਦੇ ਸਨ। ਤੇ ਮੈਂ ਘਰ ਆ ਕੇ ਪੁੱਛਿਆ, ਮੈਂ ਕਿਹਾ ਇਹ ਰਿਫੂਜੀ ਕੀ ਹੁੰਦੇ ਨੇ, ਫਿਰ ਸਾਨੂੰ ਪਤਾ ਲੱਗਿਆ ਵੀ ਅਸੀਂ ਤੇ ਥੋੜੇ ਵੱਖਰੇ ਆ ਇਹਨਾਂ ਦੇ। ਮਤਲਬ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਜਦੋਂ ਤੁਹਾਡੇ ਵੱਡੇ ਵਡੇਰੇ ਇੱਥੋਂ ਭਰੋਕੀ ਚੋਂ ਹਿਜਰਤ ਕਰਕੇ ਹਿੰਦੁਸਤਾਨ ਚਲੇ ਗਏ, ਲੇਕਿਨ ਕਈ ਕਈ ਸਾਲ ਬੀਤ ਗਏ ਕਿ ਲੋਕ ਇੱਕ ਦੂਜੇ ਦੇ ਨਾਲ ਰਿਸ਼ਤੇਦਾਰੀ ਵੀ ਇਸ ਗੱਲ 'ਤੇ ਕਰਦੇ ਸਨ ਕਿ ਬਈ ਜਿਹੜੇ ਰਿਫਿਊਜੀ ਨੇ ਉਹ ਰਿਫਿਊਜੀਆਂ 'ਚ ਹੀ ਕਰਨਗੇ, ਦੂਸਰਿਆਂ ਨਾਲ ਨਹੀਂ, ਦੂਸਰਿਆਂ 'ਚ ਨਹੀਂ ਕਰਨਗੇ। ਕਦੇ ਰੀਤੀ ਰਿਵਾਜ ਤੁਹਾਡੇ ਹਨ ਆਪਣੇ ਮਿਲਦੇ ਹਨ ਇੱਕ ਦੂਜੇ ਨਾਲ, ਬੋਲੀ ਪਹਿਲਾਂ ਤੇ ਬੋਲੀ ਮਿਲਦੀ ਸੀ, ਰੀਤੀ ਰਿਵਾਜ ਮਿਲਦੇ, ਖਾਣਾ ਪੀਣਾ ਮਿਲਦਾ ਸੀ, ਸਾਰਾ ਸਭ ਪਹਿਨਾਵਾ ਮਿਲਦਾ ਸੀ, ਪਹਿਨਾਵਾ ਮਿਲਦਾ। ਜੇ ਬਜ਼ੁਰਗੋ ਅਸੀਂ ਗੱਲ ਕਰੀਏ ਜ਼ਿੰਦਗੀ ਦੀ, ਤੇ ਤੁਸੀਂ ਹੁਣ ਅਮਰੀਕਾ ਚ ਰਹਿ ਰਹੇ ਹੋ, ਇੱਥੇ ਬਹੁਤ ਫਾਸਟ ਜ਼ਿੰਦਗੀ ਹੈ, ਤੇ ਕਿਆ ਜਿਹੜੀ ਅੱਜ ਤੋਂ 60 ਸਾਲ 65 ਸਾਲ 70 ਸਾਲ ਪਿੱਛੇ ਚਲੇ ਜਾਓ, ਉਸ ਜ਼ਿੰਦਗੀ ਤੇ ਇਸ ਜ਼ਿੰਦਗੀ 'ਚ ਕੀ ਫਰਕ ਹੈ, ਪਿਆਰ ਮੁਹੱਬਤ ਤੇ ਜਿਹੜਾ ਪਹਿਲਾਂ ਅੱਜ ਤੋਂ ਲਾਵੀ ਅਸੀਂ ਛੋਟੇ ਹੁੰਦੇ ਦੀ ਗੱਲ ਕਰ ਸਕਦੇ ਹਾਂ, ਅੱਜ ਤੋਂ ਲਾਵੀ 40 ਸਾਲ 50 ਸਾਲ ਪਹਿਲਾਂ ਵਾਲੀ ਗੱਲ, ਹਾਂਜੀ ਉਹ ਪਿਆਰ ਪ੍ਰੇਮ ਸੀ ਲੋਕਾਂ ਦਾ, ਉਦੋਂ ਇੰਨੀ ਫਾਸਟ ਲਾਈਫ ਨਹੀਂ ਸੀ, ਇੰਨੀ ਜ਼ਿਆਦਾ ਲਾਈਫ ਸਲੋ ਸੀ, ਤੇ ਲੋਕਾਂ 'ਚ ਪਿਆਰ ਪ੍ਰੇਮ ਸੀ, ਲੋਕਾਂ ਕੋਲ ਟਾਈਮ ਆਇਆ ਸੀ ਉਦੋਂ, ਹਾਂਜੀ ਟਾਈਮ ਵੀ ਸੀ ਲੋਕਾਂ ਕੋਲ, ਲਾ ਲਓ ਵੀ ਕਿਤੇ ਪ੍ਰਾਹੁਣਾ ਜਾਂਦਾ ਸੀ ਕੋਈ, ਚੱਲ 2 ਦਿਨ 3 ਦਿਨ ਰਹਿਣ ਆਉਂਦਾ ਸੀ, ਹਾਂਜੀ ਹੁਣ ਤੇ ਵਿਆਹ ਤੇ ਵੀ ਜਦੋਂ ਬੰਦਾ ਸ਼ਗਨ ਲੈ ਕੇ ਬਾਹਰ ਖਲੋਤਾ ਤਾਂ ਕਿਹੜੇ ਫਟਾਫਟ ਫੜਾ ਕੇ ਭੱਜਣ ਵਾਲੀ ਗੱਲ ਹੁੰਦੀ, ਹਾਂਜੀ ਰਹਿਣਾ ਤਾਂ ਕੀ ਸ਼ਗਨ ਫੜਾ ਕੇ ਅੱਬਰ ਜਾਂਦੇ ਹੀ ਉਦੋਂ ਘੰਟਾ ਪਹਿਲਾਂ ਜਾ ਕੇ ਸ਼ਗਨ ਫੜਾ ਕੇ ਆ ਜਾਣਾ, ਕਿਉਂਕਿ ਕੋਈ ਟਾਈਮ ਹੀ ਨਹੀਂ, ਹੁਣ ਜ਼ਿੰਦਗੀ ਬੜੀ ਫਾਸਟ ਹੋ ਗਈ, ਹਾਂਜੀ ਪਹਿਲਾਂ ਜ਼ਿੰਦਗੀ ਹੌਲੀ ਸੀ, ਲੋਕਾਂ ਕੋਲ ਟਾਈਮ ਸੀ, ਲੋਕਾਂ ਕੋਲ ਪਿਆਰ ਸੀ, ਤੇ ਹੁਣ ਹੋਰ ਫਰਕ ਪੈ ਗਿਆ।
मतलब कि उदो लोग एक दूजे दे खुशी गमी दे सांझे हुंदे सन ते टाइम हुंदे सन लोगां दे कोल टाइम ओ टाइम दे जे असी गल करिए कि रब एक ऐसा टाइम ले आए कि तुहानू पता लग जाए कि असी सवेरे डसके जाणा ते तुहाडी किवें दी फीलिंग्स होणगी रब नूं मिलण जाणा पैर लगे जिथे फिरे तुरे जाके वेहदे चो मिट्टी ते चुमना चाहुंदे आ मत्था टेकोगे जाके जिथे तुहाडे दादा जी फादर जिहड़े इन्ना फिरदे रहे ने भरोकी दे विच पहला तो यह गल है कि अभी उस चीज़ों को इग्नोर करते हाँ सुन के राजी नहीं हाँ तो हर वे उ गल करते रहते हो पाकिस्तान दल करते रहते हो जो उन्होंने पुरानी गल् अपने जड़िया कर पाकिस्तान दरनिया रिश्तेदार दूजिया दानू हूँ याद करते उस चीज़ में अस चीज़ा क्यों ना गौह देना सुने क्यों ना प्यार देना सुने क्यों ना पूछा सगो होर पूछा बटवारे ते बनिया सी जिवे जिवे बड़ा दर्दनाक ड्रामा सी जिवे जिवे ड्रामा वेखते फिर सानू उन्होंने नाल नाल अपनी स्टोरी दसी भी असी किवें आए उत्थों छड के ਕਿਹੜੇ ਪਾਸੇ ਦੀ ਆਏ ਕਿੱਥੇ ਕੈਂਪ ਲੱਗਾ ਤੇ ਕਿਹੜੇ ਜਿਵੇਂ ਡੇਰਾ ਬਾਬਾ ਨਾਨਕ ਰਾਏ ਆਏ ਉਹ ਫਿਰ ਸਾਰੀ ਸਟੋਰੀ ਨਾਲ ਰੋਂਦੇ ਕਰੋਂਦੇ ਵੀ ਸੀ ਕੁਦਰਤੀ ਨਾਲ ਤੁਹਾਡੇ ਅੱਖਾਂ ਚੋਂ ਨਿਕਲ ਆਉਂਦੇ ਨੇ ਤੇ ਹਰ ਕੋਈ ਨਾ ਕੋਈ ਮੌਕਾ ਲੱਭਦੇ ਸੀ ਆਪਣੇ ਆਪ ਨੂੰ ਰੀਕਨੈਕਟ ਕਰਨ ਦੇ ਲਈ ਪਿੱਛੇ ਦੇ ਨਾਲ ਸਾਡੇ ਮੇਰੇ ਦਾਦੀ ਜੀ ਡੈਡੀ ਦੇ ਇਹਨਾਂ ਦੇ ਮਦਰ ਉਹਨਾਂ 2012 ਉਹ ਸਾਡੇ ਲਾਸਟ ਬਜ਼ੁਰਗ ਸਨ 2012 ਚ ਉਹਨਾਂ ਦੀ ਉਹ ਫੌਤ ਹੋਏ ਨੇ ਤੇ ਉਹ ਲਾਸਟ ਇੱਕ ਮਹੀਨਾ ਕੋਲ ਹੀ ਸਨ ਤੇ ਸਿਰਫ ਤੇ ਸਿਰਫ ਪੁਰਾਣੇ ਪਿੰਡ ਦੀ ਗੱਲਾਂ ਕਰਦੇ ਸਨ ਉਹ ਪੁਰਾਣੇ ਦੀ ਗੱਲਾਂ ਉਹ ਯਾਰ ਬਸ ਉਹਨਾਂ ਨੂੰ ਕੁਛ ਬਾਕੀ ਕੁਛ ਨੀ ਸਿਰਫ ਆਪਣੇ ਪੁਰਾਣੇ ਪਿੰਡਾਂ ਦੇ ਰਾਜੇ ਘੁਮਾਣ ਤੇ ਭਰੋਕੀ ਦੀਆਂ ਗੱਲਾਂ ਕਰਦੇ ਰਹੇ मतलब के 70-72 साल गुजरन दे 60 साल गुजरन दे बावजूद भी उन्हां दे मन दे विचों पिंड दी गल्लां नहीं सन जांदियां ओही उन्हां दे जेन दे विच ओही वसिया सी उन्हां दे लई ओही घर सी ते बड़ियां गल्लां सुणांदे हुंदे सन साडे परदादी जी ते किवें ओह उन्हां ने सोचा सी आ जाणा वापस मतलब कच्चे चले पक्के नहीं चले हालात ठीक हो जाने वापस आ जाने के आए हैं जो गुआढ़ जो कमी है ਅਜੰਦਰਾ ਮਾਰ ਖਿਆਲ ਰੱਖੀ ਸੀ ਆਏ ਪਾਸ ਆ ਜਾਣਾ ਸੀ ਦੋ ਡੰਗਰ ਦਾ ਖਿਆਲ ਰੱਖਿਆ ਸਾਡਾ ਅਸੀਂ ਆ ਜਾਣਾ ਇਹ ਥੋੜਾ ਪਤਾ ਸੀ ਪੱਕੇ ਚਲੇ ਜਾਣਾ ਕਿਸੇ ਨੇ ਆਉਣਾ ਨੀ ਮੁੜ ਕੇ ਵਾਪਸ ਨੀ ਆਉਣਾ ਕਿਸੇ ਇਹ ਮੈਂ ਕਈ ਵਾਰ ਸੋਚ ਕੇ ਬੜਾ ਹੈਰਾਨ ਹੁੰਦਾ ਅਸੀਂ ਵੀ ਹੁਣ ਕਈ ਥਾਵਾਂ ਤੇ ਘਰ ਬਣਾਏ ਨੇ ਘਰ ਕਈ ਵਾਰੀ ਆਪਣੀ ਮਰਜ਼ੀ ਨਾਲ ਮੂਵ ਹੋ ਜਾਈਦਾ ਵੀ ਚਲੋ ਹੁਣ ਵੱਡਾ ਲੈ ਲਓ ਜਾਂ ਛੋਟਾ ਲੈ ਲਓ ਨਵਾਂ ਲੈ ਲਓ ਹਾਂ ਤੇ ਪਰ ਜਦੋਂ ਮੈਂ ਸੋਚਦਾ ਜੇ ਸਾਨੂੰ ਕੋਈ ਕਵੇ ਵੀ ਚਲੋ ਵੀ ਤੁਹਾਨੂੰ ਮੁੜ ਕੇ ਤੁਸੀਂ ਆਉਣਾ ਹੀ ਨੀ ਇੱਥੇ ਜਿੱਥੇ ਵੀ ਬੈਠੇ ਹਾਂ ਕਿੰਨਾ ਕਿੰਨਾ ਮਤਲਬ ਕਿ ਅਸੀਂ ਉਹਦਾ ਤਸੱਵਰ ਹੀ ਨੀ ਕਰ ਸਕਦੇ ਕਿ ਕਵੇ ਕਹਿਣ ਵੀ ਜਾਓ ਤੇ ਮੁੜ ਕੇ ਤੁਸੀਂ ਵੇਖਣਾ ਹੀ ਨੀ ਮੁੜ ਕੇ ਕੁਛ ਚੀਜ਼ ਹੀ ਨੀ ਕਰ ਸਕਦੇ ਕੁਛ ਖੜਾ ਵੀ ਨਹੀਂ ਤੁਸੀਂ ਖਾਲੀ ਹੱਥ ਨਿਕਲ ਜਾਂਦੇ ਨਿਕਲ ਖਾਲੀ ਹੱਥ ਨਿਕਲ ਬੜੀ ਮੈਂ ਸੋਚਦਾ ਬੜੀ ਉਹਨਾਂ ਦੀ ਕੁਰਬਾਨੀ ਸੀ ਮੈਂ ਕਈ ਵਾਰ ਉਹਨਾਂ ਦੇ ਚਿਹਰਿਆਂ ਤੇ ਛੋਟੇ ਹੁੰਦੇ ਪੜ੍ਹਨ ਦੀ ਕੋਸ਼ਿਸ਼ ਕਰਦੇ ਸਨ ਕਰਦੇ ਸੀ ਕਿ ਕਿੰਨਾ ਉਹਨਾਂ ਨੂੰ ਸ਼ੌਕ ਦੇ ਵਿੱਚ ਹੀ ਰਹੇ ਜਿਹੜੇ ਸਾਡੇ ਪਹਿਲੇ ਬਜ਼ੁਰਗ ਸੀ ਬੜਾ ਉਹਨਾਂ ਨੂੰ ਮੇਰੇ ਹਿਸਾਬ ਨਾਲ ਬਹੁਤ ਸ਼ੌਕ 25-30 ਸਾਲ ਤੱਕ ਤੇ ਉਹਨੂੰ ਦੁਬਾਰਾ ਜ਼ਿੰਦਗੀ ਨੂੰ ਸ਼ੁਰੂ ਕਰਨਾ ਤੇ ਬੜਾ ਮਤਲਬ ਕਿ ਜਿੰਨੇ ਵੀ ਇੰਡੀਆ ਤੋਂ ਪਾਕਿਸਤਾਨ ਗਏ ਜਾਂ ਪਾਕਿਸਤਾਨ ਤੋਂ ਇੰਡੀਆ ਆਏ ਤੇ ਜ਼ਿਆਦਾ ਤੁਹਾਨੂੰ ਪਤਾ ਕਿ ਜ਼ਿਆਦਾ ਜਿਹੜੀ ਸੱਟ ਪੰਜਾਬੀਆਂ ਨੇ ਸਹੀ ਹੈ ਇਸ ਬਟਵਾਰੇ ਦੀ ਇਹ ਪੰਜਾਬੀਆਂ ਦੇ ਗਾਲ ਹੀ ਢੋਲ ਪਾ ਕੇ ਇਹਨਾਂ ਨੇ ਵਜਾਇਆ ਤੇ ਬੜੇ ਅਸੀਂ ਸੋਚਦੇ ਹਾਂ ਬੜੇ ਮੁਸ਼ਕਲ ਨਾਲ 3 ਜਨਰੇਸ਼ਨਾਂ ਬਾਅਦ ਦੁਬਾਰਾ ਚੰਗੀ ਤਰ੍ਹਾਂ ਪੈਰ ਲੱਗੇ ਨੇ
पर जिम्मे आप पहला गल की अजे भी सू लगता कि साड़ी जड़ा वह भरोकी ने मैं तो उतों थोड़ी जी मिट्टी लिया के अपने पिंड तो इतने कुछ कुछ बना बहुत बहुत शुक्रगुजार हाँ अस कि तुसी अपना टाइम कट के साथ गलबात कर रहे हो मतलब कि असी ये जिहड़ा दुख है 1947 का दुख है ओ बंदे समझ सकते ने जेड़े उधरों इधर आए ने ते इधरों उधर गए ने बिल्कुल रब ने सब कुछ दिता है हुण टेक्नोलॉजी भी हैगी कि असी वेख सकते हैं पहला तो असी सुने ही चीजा हुण असी वेखदे हां ਉਹ ਡਸਕੇ ਤੋਂ ਜਿਹੜੀ ਨਹਿਰ ਜਾਂਦੀ ਹੈ ਉਹ ਸੁਣੇ ਸੁਣਦੇ ਸਾਂ ਬਜ਼ੁਰਗਾਂ ਤੋਂ ਵੀ ਉਹ ਨਹਿਰ ਦੇ ਨਾਲ ਨਾਲ ਪਿੰਡ ਸੀ ਸਾਡਾ ਹੁਣ ਅਸੀਂ ਗੂਗਲ ਕਰਕੇ ਵੇਖ ਲਈਦਾ ਹਾਂ ਵੀ ਸੱਚੀ ਇੱਥੇ ਮੈਂ ਤੁਹਾਨੂੰ ਦੱਸਦਾ 2012 ਸਾਰੇ ਮਾਤਾ ਜੀ 6 ਮਹੀਨੇ ਸਾਡੇ ਕੋਲ ਇੱਥੇ ਅਮੈਰੀਕਾ ਅਸੀਂ ਲੈ ਕੇ ਆਏ ਨੇ ਉਹ ਤੇ ਉਹਦਾ ਸਿਹਤ ਠੀਕ ਸੀ ਜਦੋਂ ਆਏ ਨੇ ਉਦੋਂ ਗੂਗਲ ਵਗੈਰਾ ਆ ਗਿਆ ਸੀ ਉਹਨਾਂ ਨੂੰ ਮੈਂ ਗੂਗਲ ਕਰਕੇ ਇਹਨਾਂ ਨੂੰ ਵਿਖਾਇਆ ਆਪਣਾ ਪਿੰਡ ਉਹਨਾਂ ਸਾਰੇ ਪਿੰਡ ਪਛਾਣ ਲਿਆ ਉਹ ਦੱਸਿਆ ਆਪਣੇ ਫਲਾਣਾ ਕਿਹੜੇ ਨਾਲੇ ਦੇ ਆਹ ਪਿੰਡ ਹੀ ਆਹ ਵੇਖਾ ਆਹ ਨਾਲੇ ਦੇ ਆਹ ਪਿੰਡ ਆਹ ਵਿਖਾ ਹੈਗਾ ਆਹ ਪਿੰਡ ਵਿਖਾ ਉਹ ਸਭ ਪਤਾ ਸੀ ਯਾਦ ਸੀ ਉਹਨੂੰ ਤੇ ਹੁਣ ਤੱਕ ਟੈਕਨੋਲੋਜੀ ਹੋਰ ਵੀ ਕਿੰਨੀ ਐਡਵਾਂਸ ਹੋ ਗਈ ਤੇ ਤੁਹਾਡੀ ਕੋਈ ਵਰਸਾਲਕੇ ਵਿੱਚ ਵੀ ਰਿਸ਼ਤੇਦਾਰੀਆਂ ਹੈ ਸਨ ਹਾਂਜੀ ਵਰਸਾਲਕੇ ਸਾਡੇ ਜਿਹੜੇ ਚਾਚੇ ਆ ਸਾਡੇ ਪਾਪਾ ਜੀ ਤੇ ਚਾਚੇ ਉਹਨਾਂ ਦੇ ਸਹੁਰੇ ਵਰਸਾਲਕੇ ਆ ਦਾਦੀਆਂ ਸਨ ਦੋਵੇਂ ਉਹ ਚਾਚੇ ਤਾਂ ਇਹਦੀਆਂ ਭੈਣਾਂ ਚਾਚੇ ਤਾਂ ਇਹਦੀਆਂ ਕੁੜੀਆਂ ਭੈਣਾਂ ਸਨ ਦੋਵੇਂ ਰਾਜਾ ਕੁਮਾਨ ਦੱਸਿਆ ਕਿ ਜਿਹੜਾ ਚੀਮੇ ਰਹਿੰਦੇ ਸਨ ਤੇ ਨਾਨਕੇ ਢੇਰੀ ਤੇ ਆਏ ਸਨ ਬਾਕੀ ਭੋਪਾਲ ਵਾਲੇ ਦੇ ਸੁਣੇ ਹਨ ਸਾਡੇ ਰਿਸ਼ਤੇਦਾਰੀ ਹਨ ਬਜ਼ੁਰਗ ਦਾਦੇ ਗੱਲ ਕਰਦੇ ਨੇ ਭੋਪਾਲ ਵਾਲੇ ਦੇ ਹਾਂਜੀ ਫਿਰ ਜਿਹੜੇ ਬਾਜਵੇ ਸਨ ਭੋਪਾਲ ਵਾਲੇ ਦੇ ਬਾਜਵੇ ਭੋਪਾਲ ਵਾਲੇ ਕਲਾਸ ਵਾਲੇ ਦੇ ਬਾਜਵੇ ਕਲਾਸ ਵਾਲੇ ਦੀ ਗੱਲ ਸਾਡੇ ਮਾਸਟਰ ਸਰ ਕਲਾਸ ਵਾਲੇ ਦੇ ਬਾਜਵੇ ਗੱਲ ਕਰਦੇ ਹੁੰਦੇ ਕਲਾਸ ਵਾਲੇ ਦੇ ਹਾਂਜੀ ਇਸ ਤਰ੍ਹਾਂ ਮਤਲਬ ਕਿ ਤੁਹਾਡੇ ਬਜ਼ੁਰਗ ਜਾਂਦੇ ਜਾਂਦੇ ਵੀ ਪਰੋਕੀ ਪਰੋਕੀ ਕਰਦੇ ਗਏ ਨੇ ਕਰਦੇ ਗਏ ਬਿਲਕੁਲ ਪਰੋਕੀ ਕਰਦੇ ਰਹੇ ਉਹਨਾਂ ਬੜਾ ਪਿੱਛੇ ਕੁਛ ਆ ਤੋਂ ਅੱਜ ਤੋਂ ਲਾ ਲਓ ਕਈ 30-40 ਸਾਲ ਪਹਿਲੇ ਕੋਈ ਇੰਨਾ ਲੋਕਾਂ ਦਾ ਆਉਣ ਜਾਣ ਵੀ ਨਹੀਂ ਸੀ ਘੱਟ ਸੀ ਹਾਂਜੀ ਤੇ ਕੋਲ ਉਦੋਂ ਇੱਕ ਦੋ ਲੜਾਈਆਂ ਪਹਿਲੇ ਲੱਗੀ ਤੇ ਡਰ ਭਾਵ ਵੀ ਲੋਕਾਂ ਚ ਬਹੁਤ ਜ਼ਿਆਦਾ ਸੀ ਹੁਣ ਤੇ ਖਾਸਾ ਕੁਝ ਠੀਕ ਹੋ ਗਿਆ ਕੰਮ ਤੇ ਉਦੋਂ ਲੋਕੀ ਜਾਣਾ ਚਾਹੁੰਦੇ ਪਰ ਜਾ ਨਹੀਂ ਸਕੇ ਜਾਣਾ ਚਾਹੁੰਦੇ ਸਨ ਜਾ ਨਹੀਂ ਸਕੇ ਹਾਂਜੀ ਵੱਡੀ ਪਰੋਕੀ ਤੋਂ ਪਤਾ ਲੱਗਿਆ ਸੀ ਵੀ ਛੋਟੀ ਪਰੋਕੀ ਤੇ ਵੱਡੀ ਪਰੋਕੀ ਇਹ ਬਹੁਤਾ ਟਾਈਮ ਨਹੀਂ ਸੀ ਹੋਇਆ ਇਹਨਾਂ ਨੂੰ ਬਣਿਆ ਨੂੰ ਤੇ ਮੈਨੂੰ ਲੱਗਦਾ ਕਿਉਂਕਿ ਤਕਰੀਬਨ 1800 ਇਹ ਪਤਾ ਕਰਨਾ ਚਾਹੁੰਦਾ ਕਦੋਂ ਕੁ ਬਣੀ ਮੇਰੀ ਜਿਹੜੀ ਆਪਣੀ ਜਜਮੈਂਟ ਹੈ ਟਾਈਮ ਲਾਈਨ ਦੀ ਉਹ ਇਹ ਕਿ 1850 ਦੇ ਲਾਗੇ 40-50 ਦੇ ਵਿੱਚ ਸ਼ਾਇਦ ਬਣੀ ਲਾਗੂ ਹੋਏ ਸਨ ਪਰ ਇਹ ਕਈ ਵਾਰ ਸੀ ਕਿ ਪਤਾ ਕਰਨ ਦਾ ਵੀ ਜੋ ਪਤਾ ਲੱਗ ਜਾਵੇ ਵੀ ਕਦੋਂ ਇਹ ਲਾਗੂ ਹੋਇਆ ਤੇ ਥੋੜਾ ਜਿਹਾ ਸਾਨੂੰ ਆਪਣੇ ਜਵਾਲਾ ਸਿੰਘ ਤੋਂ ਅੱਗੇ ਪਹਿਲਾਂ ਨਾਂ ਪਤਾ ਸਾਨੂੰ ਗੁਆਚ ਗਏ ਨੇ ਅਸੀਂ ਚਾਹੁੰਦੇ ਹਾਂ ਸਾਨੂੰ ਪਤਾ ਲੱਗ ਜਾਵੇ ਜਵਾਲਾ ਸਿੰਘ ਤੋਂ ਪਹਿਲਾਂ ਕੁਰਸੀ ਨਾਮਾ ਕੀ ਸੀ ਤੇ ਇਹ ਮੈਨੂੰ ਪਤਾ ਕਿ ਜਵਾਲਾ ਸਿੰਘ ਸੀ ਉਹ ਸਾਡੇ ਪਹਿਲੇ ਉਹਨਾਂ ਨੇ ਉਹ ਪਹਿਲਾਂ ਸਿੱਖ ਬਣੇ ਸਨ ਉਸ ਤੋਂ ਪਹਿਲਾਂ ਪਤਾ ਨੀ ਹਿੰਦੂਸਤਾਨ ਜਾਂ ਮਲ ਲੱਗਦਾ ਪਿੱਛੇ ਨਾਂ ਤੇ ਸਾਨੂੰ ਯਾਦ ਨੇ ਇੱਕ ਦੋ ਸੂਰਜ ਮਲ ਸੀ ਪਰ ਉਹ ਪਤਾ ਨੀ ਉਹ ਕੌਣ ਸਨ ਉਹ ਹੈ ਤਮੰਨਾ ਕਿ ਪਤਾ ਲੱਗ ਜੇ ਜਵਾਲਾ ਸਿੰਘ ਤੋਂ ਪਹਿਲਾਂ ਜਿਹੜੀ ਸਾਡਾ ਕੁਰਸੀ ਨਾਮਾ ਹੈ ਉਹ ਥੋੜਾ ਜਿਹਾ ਉੱਥੇ ਰੁਕ ਜਾਂਦਾ ਤੁਹਾਨੂੰ ਮੈਂ ਗੱਲ ਦੱਸਦਾ ਅਸੀਂ ਹੁਣ ਘਰ ਬਣਾਇਆ ਨਵਾਂ ਆਪਣੇ ਕਮਾਲੀ ਪਿੰਡ ਵੀ ਕਿਉਂਕਿ ਬਜ਼ੁਰਗ ਨੇ ਅਸੀਂ 2-3 ਮਹੀਨੇ ਲਾ ਕੇ ਆਉਂਦੇ ਨੇ ਇਸ ਸਾਲ ਨਹੀਂ ਗਏ ਸਿਆਲਾਂ ਚ ਚਲੇ ਜਾਂਦੇ ਨੇ ਤੇ ਉਹ ਜਿਹੜਾ ਪਿੰਡ ਸੀ ਜਿਹੜੀਆਂ ਅਸੀਂ ਸਟੋਰੀਆਂ ਸੁਣੀਆਂ ਨੇ ਸਾਡੇ ਉਹ ਪਿੰਡ ਤੇ ਵਿੱਚ ਤੇ
एक ही घर से सिखा थोड़े बाकी जिन्हें भी उतो के जट सन सारे मुसलमान सन पर नाल एक पिंड जिथों खेड़ी उथे सारे सिख उथों का एक आदमी से जिन्हें सारा ए ऑर्गेनाइज किया बड़ा ओदी मौत बड़ी औखी हुई है वैसे पर उस सुनिया के जिहड़ा ओह छप्पड़ है ना इंसानी लगे बड़ा दुख लगता है कमाली की मसीहत है असी पहला तो गुरुद्वारा सी हुण स्कूल दे विच मैं पिछली बार भी गया मैं क्या छोटी इट दी बनी है बड़ी पुरानी मसीत असी संभाल करनी चाहिए सानू पता नहीं किन्नी पुरानी बनी है घटो घट 300-400 साल पुरानी असी हुण जिहड़े जवान मुंडे सारे उन्होंने कहा भाई ये जिहड़ी मसीत है इहदी आपां हिफाजत करिए इत्थे किन्ना रब दा नां कदों तों लिया होएगा तो एक ओह एक निशानी पुरानी हैगी उस पिंड च ते एक मंदिर उत्थे